एक वड्डा इकट्ठ पूरे पंजाब दे विच किसानी लहर दे रूप दे विच उठ रहे हैं, पर इस तो पहला संसद दे विच जो कुछ हो रहा जां अकाली दल दा जिहड़ा स्टैंड है इस बिल नूं लैके, की तुसीं उस दौरान बीजेपी दे नाल जे तोड़ विछोड़ा हुंदा की आधार रहेगा? ਤਾਂ ਅਖੀਰ ਅਕਾਲੀ ਦਲ ਲੋਕ ਤਾਂ ਕਹਿੰਦੇ ਯੂ ਟਰਨ ਲਿਆ, ਯੂ ਟਰਨ ਹੀ ਲਿਆ ਉਹਨਾਂ ਤਾਂ ਅੱਡੀ ਮੋੜ ਲਿਆ, ਜਿੱਦਾਂ ਕਬੱਡੀ ਖੇਡਦੇ ਅੱਡੀ ਦੇ ਉੱਤੇ ਇੱਕਦਮ ਘੁੰਮ ਜਾਈਦਾ ਸੀ, ਉਹ ਵਾਲਾ ਮੋੜ ਅਕਾਲੀ ਦਲ ਨੂੰ ਜਲੇਬੀ ਕੱਟ ਹਾਂ ਉਹ ਲੈਣਾ ਪੈ ਗਿਆ। ਸਾਡੀ ਇੰਨੀ ਗੱਲ ਵੀ ਨਹੀਂ ਮੰਨ ਸਕਦੇ ਕਿਸਾਨਾਂ ਦੀ ਫੇਵਰ 'ਚ ਆ ਕੇ, ਤਾਂ ਫਿਰ ਅਸੀਂ ਭਾਈ ਸਰਕਾਰ ਤੋਂ ਬਾਹਰ ਆ, ਲੇਕਿਨ ਬਾਹਰ ਨਹੀਂ ਗਏ। पर जो चमड़ी पचदी ना देखी अखीर अकाली दल नूं जिहड़ा सी इह मोड़ जिहड़ा इत्थे आके कट्टणा पै गिआ। ये जिस तरह किसानां दी ते मजदूरां दी भीड़ निकली आ, ਇਹ ਭੀੜ ਜੇ ਵੋਟ ਬੈਂਕ 'ਚ ਕਨਵਰਟ ਹੋ ਗਈ ਤੇ ਵੱਡੇ ਵੱਡੇ ਤਨਾੜ ਜਿਹੜੇ ਉਹਨਾਂ ਨੂੰ ਪੜਨੇ ਪਾ ਦੇਣਗੇ। ਜਿਸ ਤਰ੍ਹਾਂ ਕੀ ਵੇਖਦੇ ਹੋ ਜਿਹੜਾ ਸਰਕਾਰ ਕਮੇਟੀ ਤੇ ਟਾਸਕ ਫੋਰਸ ਦਾ ਰੌਲਾ ਪਿਆ, ਕਟ ਉਹ ਤਾਂ ਉਹਨਾਂ ਤੇ ਕਾਰਵਾਈ ਤਾਂ ਹੋਣੀ ਬਣਦੀ ਸੀ। ਜੇ ਤੁਸੀਂ ਕਾਰਵਾਈ ਨਹੀਂ ਕਰੋਗੇ ਫਿਰ ਰੋਸ ਚੱਕਣਾ ਸੁਭਾਵਿਕ ਆ। ਦੋਸ਼ੀ ਦੇ ਤੇ ਉਹਨਾਂ ਦੋਸ਼ੀਆਂ ਨੂੰ ਫਾਹੇ ਟੰਗੋ, ਅਕਾਲ ਤਖਤ ਸਾਹਿਬ ਤੇ ਬੰਨ ਲਓ ਉਹਨਾਂ ਨੂੰ ਥੰਮ ਦੇ ਨਾਲ, ਕੋੜੇ ਮਾਰ ਦਿਓ ਜੋ ਮਰਜ਼ੀ ਕਰ ਲਓ, ਉਹਨਾਂ ਨੂੰ ਸਜ਼ਾ ਲਾ ਦਿਓ, ਉਹਨਾਂ ਨੂੰ ਪੰਥ 'ਚ ਸਦਾ ਲਈ ਛੇਕ ਦਿਓ ਕਿ ਤੁਹਾਡੀ ਪੰਥ 'ਚ ਕੋਈ ਇਹ ਸਿੱਖ ਧਰਮ 'ਚ ਕੋਈ ਥਾਂ ਹੀ ਨਹੀਂ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਉਹ ਵੇਚ ਦਿੱਤੇ ਆ, ਠੀਕ ਆ, ਸਿਰਫ ਆਪਦੇ ਪੇਟ ਲਈ ਵੇਚ ਦਿੱਤੇ ਆ। ਕੱਟੋ ਜੋ ਕੁਛ ਪਰਸੋਂ ਕੱਲ ਦੋ ਦਿਨ ਉੱਥੇ ਹੋਇਆ ਇਹ ਕੁਛ ਨਹੀਂ ਸੀ ਹੋਣਾ ਚਾਹੀਦਾ। सलाम अर्ज सारे देश विदेश के दानिशमंद दर्शकों जो इस वक्त जुड़े ने अकाल चैनल के प्रोग्राम सच का सामना दे नाल, मैं तुहाडा दोस्त परमिंदर सिंह टिवाणा इस प्रोग्राम दे विच स्वागत करते हैं। राजनीतिक मामलों के माहर ते वकालत नाल वाबस्ता सौ सुरेंद्र सिंह जी, सत श्री अकाल, स्वागत। सत श्री अकाल। काफ़ी वक्फे बाद अज फिर रूबरू हो रहा, कई सारिया अहम गल्लां ते अज आपां चर्चा करनी है। पार्लीमेंट तो लैके गुरद्वारा प्रबंधन कमेटी तक पाल पए हुए ने, पार्लीमेंट का जिहड़ा विशेष सैशन चल रहा खेती सुधारा जां जिंस नाल संबंधित जो जरायत दे वपारक तत् ने उस संबंधी जिहड़ा खेती आर्डिनेंस बीजेपी मोदी सरकार वल्लों लैंदे गए ने, उहनां नूं लैके संसद दे विच जिस तरह डिस्कशन चल रही है, श्रोमणी अकाली दल जिहड़ा भाईवाल है उस दे प्रमुख सुखबीर बादल ने जिस तरह इस खेती आर्डिनेंस नूं लैके मोदी गौरमेंट दी मुखालफत कर दी, विरोध कर दिता, नाल नाल कश्मीर दे विच पंजाबी भाषा नूं सरकारी भाषा च शामिल ना किए जाने की बीजेपी की नीति का सख्त विरोध सुखबीर बादल ने किया। इस दौरान भगवंत मान होर की तारी जी तकरीर से भी काबिले तारीफ सी, पर वोट पाउण दे जदों इस खेती आर्डिनेंस से वोटिंग हुई तो उस दौरान सुखबीर बादल होर ने तो इस बिल के विरोध के वोट पाई, पर मेरे ख्याल हरसिमरत तो नहीं सी, ते नाल नाल भगवंत मान जां कांग्रेस ने वोट नहीं पाई, वह वाकआउट कर गए, जिसका सुखबीर हुण मिहणा मार रहा। की निकलता कि पंजाब दा जां किसानी दा हतैशी कौन है, क्योंकि पंजाब दे विच अज भी स्टूडियो आउंदे मैं सुरेंद्र सिंह जी वेख्या, तुसीं भी वेख्या, आपां किन्ने मतलब हज़ारां दी तादाद दे विच किसान बीबियां भी पहुंचियां होईयां ने, एक वड्डा इकट्ठ पूरे पंजाब दे विच किसानी लहर दे रूप दे विच उठ रहे हैं, पर इस तो पहलां संसद दे विच जो कुछ हो रहा जां अकाली दल दा जिहड़ा स्टैंड है इस बिल नूं लैके, की तुसीं उस दौरान बीजेपी दे नाल जे तोड़ विछोड़ा हुंदा की आधार रहेगा अकाली दल दा पंजाब च? टवाणा साहब, सब तो वड्डी गल ते है कि जदों ऑर्डिनेंस आए सीगे तीन महीने तो अकाली दल वार वार सुखबीर सिंह बादल, हरसिमरत कौर बादल ते प्रकाश सिंह बादल, समुचा अकाली दल मतलब पूरा टब्बर जेड़ा सी ओह कैमरे दे सामने लै आंदा सी कि देखो जी इह किसानां दी फेवर च आ। जदों फिर भी किसानां दा जेड़ा हाड़ सी ओह नहीं ठल्लिया ਤਾਂ ਅਖੀਰ ਅਕਾਲੀ ਦਲ ਲੋਕ ਤਾਂ ਕਹਿੰਦੇ ਯੂ ਟਰਨ ਲਿਆ, ਯੂ ਟਰਨ ਹੀ ਲਿਆ ਉਹਨਾਂ ਤਾਂ ਅੱਡੀ ਮੋੜ ਲਿਆ, ਜਿੱਦਾਂ ਕਬੱਡੀ ਖੇਡਦੇ ਅੱਡੀ ਦੇ ਉੱਤੇ ਇੱਕਦਮ ਘੁੰਮ ਜਾਈਦਾ ਸੀ, ਉਹ ਵਾਲਾ ਮੋੜ ਅਕਾਲੀ ਦਲ ਨੂੰ ਜਲੇਬੀ ਕੱਟ ਹਾਂ ਉਹ ਲੈਣਾ ਪੈ ਗਿਆ ਇੱਕਦਮ, ਕਿਉਂਕਿ ਜਦੋਂ ਅਕਾਲੀ ਦਲ ਨੇ ਦੇਖਿਆ ਕਿ ਹੱਥੋਂ ਗੇਮ ਜਿਹੜੀ ਉਹ ਨਿਕਲਦੀ ਆ, ਇੱਕ ਪਾਸੇ ਤਾਂ ਬਹਿਬਲ ਕਲਾਂ ਵਾਲੇ ਬਰਗਾੜੀ ਵਾਲਾ ਜਿਹੜੇ ਕਾਂਡ ਸੀਗੇ ਉਹ ਜਿਹੜੇ ਸੀ ਉਹਦੇ 'ਚ ਅਜੇ ਤੱਕ ਅਕਾਲੀ ਦਲ ਦੇ ਜਿਹੜੇ ਆ ਪੈਰ ਨਹੀਂ ਲੱਗ ਰਹੇ, ਦੂਸਰੇ ਬੰਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਆ ਜਿਨ੍ਹਾਂ ਦੇ ਬਾਰੇ ਪਤਾ ਨਹੀਂ ਉਹ ਕਿੱਥੇ ਵੇਚੇ ਆ, ਕਿਸ ਹਾਲਾਤ 'ਚ ਵੇਚੇ ਗਏ ਆ, ਕੀ ਕੁਛ ਜੋ ਸ਼੍ਰੋਮਣੀ ਕਮੇਟੀ ਦੇ ਅੰਦਰ ਹੋਇਆ ਉਹਦੇ 'ਚ ਕੀ ਰਿਹਾ, ਇਹ ਸਾਰੇ ਸਭ ਕਾਹੇ 'ਚੋਂ ਨਿਕਲਣ ਦੇ ਲਈ ਅਕਾਲੀ ਦਲ ਜਿਹੜਾ ਸੀ ਉਹਨਾਂ ਨੇ ਅਲੱਗ ਅਲੱਗ ਜਿਹੜੇ ਸੀ ਬੁੱਧੀਜੀਵੀ ਸੀਗੇ
खास करके खेती दे नाल संबंधित जेड़े सी उन्हां दी रह लई कुछ किसान जथेबंदियां जेड़ियां उन्हां दी फेवर वालियां ने उन्हां दी रह लैके अखीर जदों उन्हां ने देखिया भी हुण साडी किसे बन्ने वाह नहीं चलदी तां उन्हां ने कोर कमेटी दी मीटिंग च फैसला कर लिया कि असीं इन्हां नूं अपोज करांगे। इहनूं अपोज करना सी, अपोज करन तों पहलां हुण जिहड़ी गल टवाणा सब अकाली दल दे विरुद्ध जाणी आ, अपोज करना सी पहले दिन सैशन च। तुसीं ना हरसिमरत कौर बादल ना सुखबीर सिंह बादल जदों ਉਹਦੇ ਤੇ ਵੋਟਿੰਗ ਦੀ ਵਾਰੀ ਆਈ, ਬਹਿਸ ਦੀ ਵਾਰੀ ਆਈ ਤੇ ਕੱਲਾ ਹਰਸਿਮਰਤ ਨਹੀਂ ਗਈ, ਸੁਖਬੀਰ ਸਿੰਘ ਬਾਦਲ ਕੱਲਾ ਸੀਗਾ। ਉਸ ਵੇਲੇ ਸੁਖਬੀਰ ਸਿੰਘ ਬਾਦਲ ਨੇ ਉੱਥੇ ਜਾਂ ਤਾਂ ਉਹ ਗਿਣੀ ਮਿੱਥੀ ਬੀਜੇਪੀ ਦੇ ਨਾਲ ਚਾਹ ਲਾ ਕਿ ਭਾਈ ਸਾਨੂੰ ਵਿਰੋਧ ਕਰ ਲੈਣ ਦੋ, ਨਹੀਂ ਤੇ ਪੰਜਾਬ 'ਚ ਪੈਰ ਨਹੀਂ ਆਪਣੇ ਲੱਗੇ। ਜੇ ਮਿਨਿਸਟਰ ਹੋ ਕੇ ਵੋਟ ਇਹਨਾਂ ਦੇ ਅਗੇਂਸਟ ਪਾਉਣ ਦੀ ਗੱਲ ਹੋਰ ਹੋਣੀ ਸੀਗੀ। ਹਾਂ, ਇਸੇ ਕਰਕੇ ਹਰਸਿਮਰਤ ਗਈ ਨਹੀਂ। ਹੁਣ ਚਾਹੀਦਾ ਤੇ ਸੀ ਕਿ ਤੁਸੀਂ ਉੱਥੇ ਕੈਬਨਿਟ 'ਚੋਂ ਬਾਹਰ ਆ ਜਾਂਦੇ, ਸਰਕਾਰ 'ਚੋਂ ਬਾਹਰ ਆ ਜਾਂਦੇ ਕਿ ਭਾਈ ਤੁਸੀਂ ਜੇਕਰ ਸਾਡੀ ਇੰਨੀ ਗੱਲ ਵੀ ਨਹੀਂ ਮੰਨ ਸਕਦੇ ਕਿਸਾਨਾਂ ਦੀ ਫੇਵਰ 'ਚ ਆ ਕੇ ਤਾਂ ਫਿਰ ਅਸੀਂ ਭਾਈ ਸਰਕਾਰ ਤੋਂ ਬਾਹਰ ਆ। ਲੇਕਿਨ ਬਾਹਰ ਨਹੀਂ ਗਏ, ਲੋਕ ਕਹਿੰਦੇ ਨੇ ਯੂ ਟਰਨ ਲਿਆ। ਮੈਂ ਫਿਰ ਕਿਹਾ ਕਿ ਅੱਡੀ ਮੋੜ ਲਿਆ, ਅੱਡੀ ਦੇ ਉੱਪਰ ਇੱਕਦਮ ਘੁੰਮ ਗਏ। ਘੁੰਮਣਾ ਮਜਬੂਰੀ ਸੀ, ਘੁੰਮ ਕੇ ਆ ਕੇ ਹੀ ਉਹਨਾਂ ਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਰਹੀ ਗੱਲ ਭਗਵੰਤ ਮਾਨ ਦੀ ਤੇ ਕਾਂਗਰਸ ਦੀ, ਉਹ ਪਹਿਲੇ ਦਿਨ ਤੋਂ ਇਹਦਾ ਵਿਰੋਧ ਕਰ ਰਹੇ ਨੇ। ਜੇ ਉਹ ਵੋਟ ਪਾ ਵੀ ਦਿੰਦੇ ਤਾਂ ਫਿਰ ਕਿਹੜਾ ਇਹ ਬਿੱਲ ਰੁਕ ਜਾਣਾ ਸੀ? ਬੀਜੇਪੀ ਕੋਲ ਤਾਂ ਇਕੱਲੀ ਕੋਲ ਬਹੁਮਤ ਆ ਲੋਕ ਸਭਾ ਦੇ ਵਿੱਚ, ਤੇ ਇਸ ਕਰਕੇ ਬੀਜੇਪੀ ਜੇ ਸੁਖਬੀਰ ਤੇ ਹਰਸਿਮਰਤ ਦੋਨੋਂ ਵੋਟ ਇਹਦੇ ਅਗੇਂਸਟ ਵੀ ਪਾਉਂਦੇ ਤਦ ਵੀ ਨਹੀਂ ਸੀ ਰੁਕਣਾ। ਜੇ ਉਹਦੇ ਵਿੱਚ ਕਾਂਗਰਸ ਤੇ ਆ ਕੇ ਆਮ ਆਦਮੀ ਪਾਰਟੀ ਪਾਉਂਦੀ ਆ, ਭਗਵੰਤ ਮਾਨ ਦੀ ਇੱਕੋ ਇੱਕ ਵੋਟ ਆ, ਤਾਂ ਤਦ ਵੀ ਇਹ ਨਹੀਂ ਰੁਕਣਾ। ਇਸ ਕਰਕੇ ਸੁਖਬੀਰ ਤਾਂ ਹੁਣ ਇਹ ਆ ਕਿ ਠੀਕ ਆ ਉਹਨਾਂ ਨੂੰ ਤਾਨੇ ਦੇ ਰਿਹਾ, ਪਰ ਪਿਛਲੇ 3 ਮਹੀਨੇ ਤੋਂ ਕਦੀ ਹਰਸਿਮਰਤ ਕੌਰ ਆਉਂਦੀ ਆ, ਕਦੀ ਜਿਹੜਾ ਲਵ ਲੈਟਰ ਖੇਤੀ ਮੰਤਰੀ ਤੋਂ ਲੈ ਕੇ ਆਇਆ ਸੀਗਾ, ਦੂਸਰਾ ਸੁਖਬੀਰ ਸਿੰਘ ਬਾਦਲ ਲਿਆ ਲਿਆ ਕੇ ਰੋਜ਼ ਦਿਖਾਉਂਦਾ ਸੀ ਕਿ ਮੈਨੂੰ ਭਰੋਸਾ ਦਿੱਤਾ ਸੁਖਬੀਰ ਸਿੰਘ ਬਾਦਲ। ਸ਼ਾਇਦ ਉਸ ਟਾਈਮ ਭੁੱਲ ਗਿਆ ਸੀ ਕਿ ਇਹ ਜਿਹੜਾ ਭਰੋਸਾ ਦਿੱਤਾ ਖੇਤੀ ਮੰਤਰੀ ਇਕੱਲਾ ਭਰੋਸਾ ਨਹੀਂ ਦੇ ਸਕਦਾ ਸੀ, ਕਿਉਂਕਿ ਕੈਬਨਿਟ ਦਾ ਪਾਸ ਕੀਤਾ ਹੋਇਆ ਸੀਗਾ ਜਿਹੜਾ ਆਰਡੀਨੈਂਸ ਲੈ ਕੇ ਆਉਂਦਾ ਸੀ, ਅਤੇ ਕੈਬਨਿਟ ਸਮੁੱਚੀ ਹੀ ਉਹਦੇ ਉੱਤੇ ਕੋਈ ਫੈਸਲਾ ਲੈ ਸਕਦੀ ਸੀ, ਨਾ ਕਿ ਇਕੱਲਾ ਖੇਤੀ ਮੰਤਰੀ ਲੈ ਸਕਦਾ ਸੀ। ਸੁਖਬੀਰ ਸਿੰਘ ਬਾਦਲ ਕਿਤੇ ਨਾ ਕਿਤੇ ਉਸ ਵਕਤ ਚਾਹੁੰਦਾ ਸੀ ਕਿ ਅਕਾਲੀ ਦਲ ਦੀ ਚਮੜੀ ਜਿਹੜੀ ਉਹ ਬਚੀ ਰਹੇ, ਪਰ ਜਦੋਂ ਚਮੜੀ ਬਚਦੀ ਨਾ ਦੇਖੀ ਅਖੀਰ ਅਕਾਲੀ ਦਲ ਨੂੰ ਜਿਹੜਾ ਸੀ ਇਹ ਮੋੜ ਜਿਹੜਾ ਇੱਥੇ ਆ ਕੇ ਕੱਟਣਾ ਪੈ ਗਿਆ ਜੀ। ਪਰ ਇਹ ਵੀ ਉਮੀਦ ਤੋਂ ਸ਼ਾਇਦ ਜ਼ਿਆਦਾ ਅਕਾਲੀ ਦਲ ਕਰ ਗਿਆ, ਪਰ ਇਹ ਪੰਜਾਬ ਦੇ ਵਿੱਚ ਕਿਸਾਨੀ ਦਾ ਜੋ ਪ੍ਰੈਸ਼ਰ ਹੈ ਉਹ ਵੀ ਇੱਕ ਕਾਰਨ ਹੈ। ਦੂਸਰਾ ਉਹ ਜਿਹੜੀ ਤਸਵੀਰ ਦਿੱਤੀ, ਉਦਾਹਰਨ ਦਿੱਤੀ ਸੁਖਬੀਰ ਬਾਦਲ ਨੇ ਕਿ ਮੈਨੂੰ ਇੱਕ ਕਿਸਾਨ ਮਿਲਿਆ, ਈਵਨ ਇੱਥੋਂ ਤੱਕ ਕਿ ਇਸ ਗੱਲ ਨੂੰ ਉਹਨਾਂ ਨੇ ਪੰਜਾਬੀ ਦੀ ਬਜਾਏ ਹਿੰਦੀ 'ਚ ਸੁਣਾਇਆ ਕਿ ਇੱਕ ਕਿਸਾਨ ਮੈਨੂੰ ਮਿਲਿਆ, ਉਹਨੇ ਦੱਸਿਆ ਕਿ ਇਹ ਜਿਹੜਾ ਖੇਤੀ ਆਰਡੀਨੈਂਸ ਬਿੱਲ ਹੈ ਇਹ ਤਾਂ ਇੱਦਾਂ ਹੋਵੇਗਾ ਜਿਵੇਂ ਰਿਲਾਇੰਸ ਨੇ, ਮੋਦੀ ਸਾਹਿਬ ਦੇ ਯਾਰ ਰਿਲਾਇੰਸ ਨੇ ਜੀਓ ਲਿਆਂਦਾ, ਜੀਓ ਫੋਨ ਨੈਟਵਰਕ ਲਿਆਂਦਾ ਅਤੇ ਉਸ ਦੇ ਵਿੱਚ ਬਹੁਤ ਸਸਤੀਆਂ ਦਰਾਂ 'ਤੇ ਡਾਟਾ ਦਿੱਤਾ, ਫੋਨ ਦਿੱਤਾ, ਅਤੇ ਉਸ ਤੋਂ ਬਾਅਦ ਜਦੋਂ ਕੰਪੀਟੀਸ਼ਨ ਦੇ ਵਿੱਚ ਸਾਰੇ ਬੰਦੇ ਸੀ ਜਿਹੜੇ ਵੋਡਾ ਸੀ ਏਅਰਟੈੱਲ ਸੀ ਉਹਨਾਂ ਦੇ ਜਦੋਂ ਦਾਣੇ ਮੁੱਕ ਗਏ, ਜਾਣੀ ਉਹ ਖਤਮ ਹੋ ਗਏ ਤਕਰੀਬਨ, ਤਾਂ ਫਿਰ ਜੀਓ ਨੇ ਮਨੋਪਲੀ ਤੋੜ ਕੇ ਮਨੋਪਲੀ ਬਣਾ ਕੇ ਆਪਣਾ ਹੈਗਾ ਰੇਟ ਇੱਕਦਮ ਵਧਾ ਦਿੱਤੇ, ਜਾਣੀ ਮਾਰਕੀਟ 'ਤੇ ਕਬਜ਼ਾ ਕਰ ਲਿਆ। ਪਹਿਲਾਂ ਘੱਟ ਰੇਟ ਦੇ ਵਿੱਚ ਹੈ, ਜਦੋਂ ਲੋਕਾਂ ਨੂੰ ਅਮਲ ਲੱਗ ਗਿਆ ਅਤੇ ਫਿਰ ਜਦੋਂ ਮੁਕਾਬਲਾ ਖਤਮ ਹੋ ਗਿਆ ਅਤੇ ਫਿਰ ਮਨ ਮਰਜ਼ੀ ਦੇ ਰੇਟ 'ਤੇ ਜੀਓ ਨੇ ਬਹੁਤ ਮਹਿੰਗੇ ਰੇਟ 'ਤੇ ਫੋਨ ਦਰਾਂ ਕਰ ਦਿੱਤੀਆਂ। ਖਾਸ ਕਰਕੇ ਮੋਦੀ ਸਾਹਿਬ ਦੇ ਯਾਰ ਰਿਲਾਇੰਸ ਨੂੰ ਘੇਰਨਾ, ਕਿਉਂਕਿ ਪੰਜਾਬ 'ਚ ਜੇ ਆਪਾਂ ਵੇਖਦੇ ਹਾਂ ਜੇ ਮੀਡੀਆ ਦੀ ਗੱਲ ਕਰਦੇ ਹਾਂ, ਲੋਕ ਤਾਂ ਕਹਿੰਦੇ ਬੀਜੇਪੀ ਦੀ ਸਰਕਾਰ ਹੈ, ਪਰ ਸਰਕਾਰ ਤਾਂ ਰਿਲਾਇੰਸ ਦੀ ਹੈ ਜਿਹੜਾ ਵਿਸ਼ਵ ਦਾ 5ਵਾਂ ਅਮੀਰ ਹੋ ਗਿਆ ਅੰਬਾਨੀ। ਪਰ ਉਸ ਦੌਰਾਨ ਉਹਦੇ ਜਿਹੜੇ ਟੀ ਵੀ ਨੈੱਟਵਰਕ ਨੇ 60-70 ਚੈਨਲ ਚੱਲਦੇ ਨੇ, ਖਾਸ ਕਰਕੇ ਜੇ ਪੰਜਾਬ 'ਚ ਦੇਖੀਏ ਇਹਨਾਂ ਦਾ ਜਿਹੜਾ ਕਦੇ ਹਰ ਇੱਕ ਸਿੱਖ ਨੂੰ ਕਹਿੰਦਾ ਇਹ ਫਲਾਣਾ ਵੀ ਅੱਤਵਾਦੀ ਹੈ, ਫਲਾਣਾ ਵੀ ਅੱਤਵਾਦੀ ਹੈ, ਇਹਨਾਂ ਦੇ ਇੱਕ ਪੱਤਰਕਾਰ 'ਤੇ ਵੀ ਪਰਚਾ ਅਕਾਲੀਆਂ ਨੇ ਕਰਾਇਆ, ਅਤੇ ਇਹ ਨੈੱਟਵਰਕ ਦਾ ਦੇ ਉੱਤੇ ਜਿਹੜੇ ਦੋਸ਼ ਅਕਾਲੀ ਲਾਉਂਦੇ ਨੇ ਕਿ ਇੱਕ ਸਾਡੇ ਖਿਲਾਫ ਇਹ ਪੋਲੀਟੀਕਲ ਵੰਡਾਟੇ ਦੇ ਨਾਲ ਚੱਲ ਰਿਹਾ, ਸਾਨੂੰ ਟਾਰਗੇਟ ਕਰਕੇ ਚੱਲ ਰਿਹਾ, ਪੱਤਰਕਾਰੀ ਨਹੀਂ ਕਰ ਰਿਹਾ। ਉਸ ਰਿਲਾਇੰਸ ਨੂੰ ਸੁਖਬੀਰ ਬਾਦਲ ਦਾ ਸੰਸਦ ਦੇ ਵਿੱਚ ਘੇਰਨਾ, ਅਤੇ ਕੀ ਇਹ ਤੋੜ ਵਿਛੋੜੇ ਦੀ ਪੱਕੀ ਨਿਸ਼ਾਨੀ ਨਹੀਂ ਜਾਂ ਅਜੇ ਵੀ ਗੁੰਜਾਇਸ਼ ਕੁਛ ਹੈਗੀ ਹੈ ਬੀਜੇਪੀ ਨਾਲ? ਨਹੀਂ, ਟਵਾਣਾ ਸਾਹਿਬ ਅਜੇ ਤੱਕ ਤੋੜ ਵਿਛੋੜਾ ਹੁੰਦਾ ਮੈਨੂੰ ਨਹੀਂ ਦੇਖ ਰਿਹਾ। ਤੋੜ ਵਿਛੋੜਾ ਤਦ ਸੀ ਜੇ ਹਰਸਿਮਰਤ ਉੱਥੇ ਹਾਜ਼ਰ ਹੁੰਦੀ ਅਤੇ ਹਰਸਿਮਰਤ ਇਸ ਬਿੱਲ ਦੇ ਵਿਰੋਧ ਦੇ ਵਿੱਚ ਵੋਟ ਪਾਉਂਦੀ ਤਾਂ ਫਿਰ ਸੀ, ਜਾਂ ਘਰ ਤੋਂ ਅਸਤੀਫਾ ਦੇ ਕੇ ਜਾਂਦੀ ਜਾ ਕੇ ਵਿਰੋਧ 'ਚ ਵੋਟ ਪਾਉਂਦੀ, ਅਤੇ ਜਾਂ ਉੱਥੇ ਬੈਠੀ ਵੋਟ ਪਾਉਂਦੀ ਅਤੇ ਕਹਿੰਦੀ ਕਿ ਮੈਂ ਅਸਤੀਫਾ ਦੇ ਕੇ ਜਾ ਰਹੀ। ਤਦ ਮੈਨੂੰ ਅਜੇ ਤੱਕ ਤੋੜ ਵਿਛੋੜੇ ਦੀ ਗੁੰਜਾਇਸ਼ ਜਿਹੜੀ ਉਹ ਦਿਖਾਈ ਨਹੀਂ ਦਿੰਦੀ। ਉਹ ਵੱਖਰੀ ਗੱਲ ਹੈ ਕਿ ਪਿਛਲੇ 3-4 ਦਿਨ ਤੋਂ ਇਹ ਸੋਸ਼ਲ ਮੀਡੀਆ ਖਾਸ ਕਰਕੇ ਬਹੁਤ ਰੌਲਾ ਪਿਆ ਹੋਇਆ ਕਿ ਅਕਾਲੀ ਦਲ ਬੀਜੇਪੀ ਦਾ ਤੋੜ ਵਿਛੋੜਾ ਹੋ ਗਿਆ ਹੋ ਗਿਆ, ਪਰ ਮੈਨੂੰ ਅਜੇ ਤੱਕ ਤੋੜ ਵਿਛੋੜਾ ਹੁੰਦਾ ਨਹੀਂ ਦਿਖਾਈ ਦੇ ਰਿਹਾ। ਆਪਣੀ ਛਵੀ ਜੇ ਸੁਖਬੀਰ ਬਾਦਲ ਦੀ ਸੋਰੀ ਪੋਸਟ 'ਤੇ ਆਪਾਂ ਦੇਖੀਏ, ਐਨਾਲਿਸਿਸ ਕਰੀਏ, ਅਤੇ ਅਕਾਲੀ ਦਲ ਦੀ ਉਹਨਾਂ ਦੇ ਵਿਰੋਧੀ ਵੀ ਥੋੜ੍ਹੀ ਤਾਰੀਫ ਕਰਨ ਲੱਗ ਗਏ ਨੇ, ਇਹੀ ਉਹਨਾਂ ਨੂੰ ਚਾਹੁੰਦਾ
शायद इन्ना करके मतलब अपना पन्ना बचा जाएगा। मैं इस स्थिति देखो वह की कहेंगे वह एक गल रखे कि देखो जी असी इस बिल का लोग सभा दे वेच पूरी पार्लीमेंट ची असी विरोध किया ठीक है ये कहेंगे असी विरोध किया पर बीजेपी ने पास करता तुसी अलायंस पार्टनर की दे हो बीजेपी दे हो केंद्र दे वेच त्याड़े कोल एक मिनिस्टर आ तुसी स्टेट दे वेच बैठे हो ते स्टेट दे वेच कल नू जे तुसी अलायंस दे वेच आ के तुसी चोन लड़नी है ते फिर तुसी बीजेपी दे नाल किदां लड़ोगे बीजेपी तो वह बिल लैके आई है ते तुसी उहनां दा विरोध किया जां उहनां तों वक्खरे होवो यह आएगा हुण जिहड़ियां पोस्टां एक हफ्ता पहलां तक अकाली दल दियां सारे ही जिन्ना भी उन्हां दा मीडिया सीगा उहदे उत्ते पै रहियां सी वार वार खासकर सोशल मीडिया दे उत्ते कि देखो जी ये ऑर्डिनेंस जिहड़े ने इह किसानां दे हितैची आ इह तां कांग्रसी ते साडे जिहड़े आपोजिट ने उह सारी लीडरशिप जिहड़ी आ उह किसानां नूं भड़का रहे आ लेकिन जदों हत्थों पाणी निकलता दिखा तो उस वेले आके इत्थे मोड़ लै लिया रही गल हुण अकाली दल की कि अकाली दल यह मोड़ा क्यों लै गया टवाणा साहब आप वार वार कहते हैं कि अकाली दल शुरुआत च मन लई तैयार नहीं सी आप जो ऑर्डिनेंस आए आप शुरू च यह किया कि यह किसानों के विरोधी आ शुरू के किसानों की फसल जी महंगे पा खरीदी जाएगी हो सकता कि चार फसल घट्टो घट चक्किया जाए लेकिन वो बाद किसान का गला कोड़ दिता जाएगा सरकार जी MSP आ MSP तो रहेगी MSP नू किने पुछना गल सरकारी खरीद दी आ सरकारी खरीद किने करनी केंद्र सरकार ने करनी स्टेटां दे कोले इहदे लई कोई फंड ही नहीं है कि जिथों ओह इहदा इहदी खरीद कर सकन लेकिन अकाली दल ने उस वेले नहीं सुनी जदों सिर तो पानी लंघिया फिर अकाली दल नू चाह मतलब थोड़ा नुकसान तो पूर्ति कर गया पर पूरा इसका नहीं हो गया जे इस दे विच देखा जाए कांग्रेस पार्टी ते हुण अकालिया ने एक दिन पहला सैशन तो वो चिट्ठी लीक की जिस दे विच कैप्टन अमरिंदर सिंह की हाजरी है कि 6 स्टेटां दे मुख्यमंत्रियों ने इस बिल ते सहमति दी है केंद्रीय वजीर राव पाटल दे उत्ते भी कैप्टन साहब ने दोष लाए ने कि कैप राव पाटल नू जिन्हें उन्होंने खुलासा किया कि मैं इस बिल ते सहमति दी है उन्हू बिना शर्त माफ़ी मंगनी चाहिए है कांग्रेस के हालांकि प्रताप बाजवा जां शमशेर सिंह दूलों इन्होंने बैनर भी उत्थे लाए ने हालांकि वोट उन्होंने भी नहीं पाई वाकआउट कर दिता पर इस दौरान कांग्रेस का की जमा घटाओ वेखते हो इस आर्डिनेंस से हालांकि कैप्टन साहब ने आख्या कि असी इस जरूरी वस्तां सोध बिल के खिलाफ अदालत विच भी जावांगे असी मता भी लिया जाने कि सोशल वार कर रहे हैं जे सुखबीर ने अपनी वीडियो फेसबुक पर पाई है तो इसके जवाब दे विच कप्तान साहब ने भी जिहड़ा विधानसभा मता लिया आर्डिनेंस के खिलाफ नाल दी नाल कल शाम नूं वो पोस्ट कर दिती जाने कि सोशल वार भी एक चल रही है पर कैप्टन अमरिंदर का की जमा घटाओ कांग्रेस का की जमा घटाओ देखते हो इस बारे पहली गल जी मीटिंग का भी सहमति दी है वह कैप्टन साहब ने कंडेम करती है कि मैं कोई सहमति नहीं दी पहली गल तो यह आ कैप्टन साहब जानन जां गवर्नमेंट ऑफ इंडिया जाने कि वाकई कैप्टन साहब उस मीटिंग से कि उन्होंने सहमति दी सी जां नहीं दी सी जे दी सी तो फिर अकाली दल उदों का क्यों चुप सी केंद्र सरकार उदों की क्यों चुप सी उस वेले इस मुद्दे नूं क्यों नहीं चुकया गया रही गल कांग्रेस की कांग्रेस चाहे पानिया के मुद्दे ते बिल लै आवे चाहे वह इस ऑर्डिनेंसा के खिलाफ विधानसभा च बिल लै आवे उहदा इन्ना असर नहीं होना कांग्रेस का जिहड़ी 5 साल की कारजगारी स्टेट की आ वह डिपेंड उहदे ते सारा कुछ डिपेंड करना क्योंकि वह जे कांग्रेस के खिलाफ जाता तो फिर कांग्रेस के पैर स्टेट के टवाणा साहब नहीं लगने फिर वह चाहे जो मर्जी मार के मारी जाए चाहे वह ठीक है पहले दिन तो कांग्रेस ने यदा विरोध किया इन्हों ऑर्डिनेंसा का हूँ बिल आए वह विरोध किया पर जेड़े वादे 2017 की चोण तो पहला पंजाब की जनता ने किए गए कि वह पूरे किए वो उत्ते आके सारा कुछ खड़ा होना जे वह कुछ नहीं होया तो फिर कांग्रेस का सूफड़ा साफ होना सुभाविक आ तो अकाली दल वो लीड लेंदा दिख रहा दूसरी गल टवाणा साहब एक ये बहुत क्लीयर आ जेड़े अकाली दल तो कांग्रेस पक्षी जेड़िया किसान यूनियन सी वह किसान यूनियन दे विच बहुता दम नहीं रहा उन्हां चो किसे टाइम भुपिंदर सिंह मान हुंदा सी भुपिंदर सिंह मान जेड़ा सी ओह राज सभा दा मैंबर जेड़ा नॉमीनेट हो गया कांग्रेस वल्लों ते ओह उन्हां दा बेटा जेड़ा ओह अजकल कांग्रेस दा स्पोक्समैन सी अजकल पंजाब पुलिस रिस्क कमीशन दा मैंबर लगा होया ओहदे बाद अजमेर सिंह लखोवाल सी 10 साल उहने रज के जिहड़ी मलाई आ ओह खाधी आ पंजाब मंडी बोर्ड च बैठ के ओहदे बाद सीगा
आ गया बलवीर सिंह राजेवाल, वह बेचारा मरण वरत ते रखे बैठा, वह जदों अकाली दल ने सोचा उन्होंने समराला हलका दिता, समराले हल्के च चल जा, जो समराले हल्के च छे कु महीने घूमया, छे महीने बाद बोरी बेस्तरा गोल करता, वह राजनीति तो वक् हो गया। सब तो वड्डा आधार टवाणा साहब जेड़ियां कॉम्युनिस्ट पक्षी जेड़ियां किसान यूनियन ने उन्हां दा इस वेले बहुत वड्डा उभार आ। मैं खुद हैरान हाँ इस गल तो, किसे टाइम अकाली दल पक्षी जिहड़ी किसान यूनियन सी उहदा पंजाब च बोलबाला हुंदा सी, लेकिन इस वक्त मालवे नूं छड्डो मैं माझा देख के हैरान हाँ कि जिहड़ियां कॉम्युनिस्ट पक्षी किसान यूनियन ने उन्हां दा माझे दे विच वी किड्डा वड्डा इकट्ठ होया, ते जिस हिसाब दे नाल उन्हां ने पूरी स्टेट ब्लॉक कीती आ और इहदे बाद उह जिस तरह दिल्ली नूं चाले पाउण दी तैयारी कर रहे आ, उस हिसाब दे नाल कित ये ना हो कि एक नवी मूवमेंट जी उठ जाए, जिस तरह 1975 च एमरजेंसी तो बाद उठी सी, ते 2012 दे विच अन्ना हजारे की मूवमेंट तो बाद एक नवी मूवमेंट उठी सी, भावें को मुड़ के दिल्ली ते पंजाब तक सीमित होकर रह गई, कित यहो जी नवी जी एक मूवमेंट ना उठ जाए जिदे चो एक नवी पोलीटिकल लाइन जी ना खड़ी। बिल्कुल तुहानू चेते होना जदों पिछे जे भारत बंद का सद्दा दिता सी, इन 200 दे करीब भारत दीआं किसान यूनियनां ने जिन्हां दे विच कोई वड्डा बहुता नेता नहीं सी, मुंबई नूं भी 40,000 किसानों ने घेरिया सी, कुल हिंद किसान महासभा वालों जिहड़ा भारत बंद का सद्दा दिता गया सी उह इन्हां दीआं उम्मीदां तो भी ज़्यादा सफल रहा, पर हुण लीडरां दी सरकारां दी खुशकिस्मती है ते इन्हां यूनियनां दी बदकिस्मती है कि करोना दे कारण लोग इकट्ठे नहीं हो रहे। पर जिस तरह कल भी राजपुरा दे विच पम्मी बाई हुणी पुज्जे, गायक जां होर लोग भी पुज रहे ने, कांग्रेस के सॉरी अकाली दल के जगमीत बराड़ पुजे ने, अकाली दल ने भी सपोर्ट कर दिता इन्हों। उधर कांग्रेस पार्टी ने कह दिता कि साड़ी यूथ कांग्रेस 20 तारीख नू जिहड़ा हैगा ट्रैक्टर रैली करके दिल्ली नू घेरन जाएगी। हरियाणा दे विच किसानां दी बेतहाशा कुटमार बीजेपी गवर्नमेंट ने कराई है, मूवमेंट उठ रही है, पर करोना इस दे विच डेका आ रहा। अज भी पटियाला च वेख्या कि 1% किसानों ने शायद मास्क लाया, आम बंदा जे कार चला भी मास्क तो बिना मेरे सामने वेख्या गड्डी रोक के चलान कर दिता 500 दा, पर किसानों कोई नहीं रोक रहा। किसान तो जिस तरह के हालात ने कि देखो करोना बीमारी हैगी है, पर इनू महामारी बनाउण दी सरकारां कोई कसर नहीं छड़ रही, सैकड़े नहीं हज़ारां किसान बीबियां किसान मर्द पटियाला दे विच हर जगह इकट्ठे हुए ने, पर उन्हां चों 1% दे भी मास्क नहीं है। वो ट्रालिया के दिन रात कटी कर रहे हैं, उत्थे पटियाला च पक्का मोर्चा लग गया, उधर बादल पिंड च पक्का मोर्चा गुराह वाले ने ला दिता। इस दौरान जिहड़ा करोना है किते इस गरीब जनता नू करोना इदा ना निकल जाए, गरीब लोगों नू इदा ना मरा देने करोना दे विच नपीड़ के, क्योंकि वह हुण इन्ना इकट्ठ है, मास्क किसे दे नहीं, किवें वो रख रखाओ डिस्टेंस रखणगे। तुसीं वेखो कि छोटे छोटे फोर व्हीलर ने जिन्हां दे विच 50-50 किसान तूड़ तूड़ के आ रहे हैं, गुरबत मारे मजदूर आ रहे हैं। मैनू लगता कि हुण इन्हां गरीब लोगों इस बीमारी नू महामारी दे विच बना के इन्हां नू मारन की कोशिश कर रहे हैं, जिम्मेवार इहदे लई सियासी लोग ने। टवाणा साहब मैं इहनू दो एंगलों तो लेना पऊगा, एक तो जिथों तक भी उन्होंने मास्क नहीं पाए उन्होंने कोई रोक नहीं रहा, क्योंकि मजबूरी है उन्होंने, मतलब 15 रुपए का मास्क लेने एक तो उन्होंने बेचारियों की मजबूरी है। दूसरी गल कोई भी स्टेट सरकार जिहड़ी आ जो हरियाणे ने किया शायद पंजाब नहीं करेगा, एडी सिरदर्दी लैण लई कोई भी स्टेट जिहड़ी आ तैयार नहीं होएगी। वैसे भी कांग्रेस नूं लोट आउंदा ना इहनां दा मोर्चा, मैं उस ते आ रहा जी, कांग्रेस नूं लोट आ रहा, कांग्रेस उन्हां दे नूं छेड़ के कोई भी बैठी बिठाई बुला जी अपने गल नहीं पाना चाहेगी, क्योंकि उन्होंने पता कि बीजेपी ते अकाली दल दे अंगेंस्ट जिहड़ा उह चलण दो ते सानू इह शूट करदा, क्योंकि जिहड़ियां कम्युनिस्ट पार्टियां नाल संबंधित किसान यूनियन ने 13 यूनियन एक जगह ते इकट्ठियां ने, कल नूं जेड्डा वड्डा उन्हां दा होल्ड बन गया जे वह अपनी लीडरशिप नहीं स्टैबलिश कर दियां तो उहदा सीधा सीधा फायदा जिहड़ा आम आदमी पार्टी जां जाके जिहड़ा कांग्रेस नूं होगा ना कि अकाली दल नूं होएगा, पहली गल तां इह। दूसरी गल इह आ कि जिथों तक बीमारी का सवाल है, टवाणा साहब बीमारी तो है नहीं, आपां वी इहनूं समझदे हां, आपां वी इस दुनिया च विचर रहे हां, सिर्फ गल की आ कि हौवे दे नाल डरावे दे नाल बंदा जेड़ा वह बेचारा जा रहा जां होर बीमारियां ना जा रहा, करोना जेड़ी महामारी नहीं है, करोना बीमारी जरूर आ लेकिन महामारी बना के तुसी सिर्फ सरकारां ने की कीता कि लंबे समय तक साढ़े अंगेंस्ट जेड़ी कोई एजीटेशन ना स्टार्ट होवे, जे एजीटेशन नहीं होएगी सरकारां सेफ होणगियां। इस
जिहड़ी करोना इहनू सिर्फ एक महामारी बना के सरकार अपनी चमड़ी जिहड़ी आ उह बचा रही कैप्टन साहब, नहीं तो सिस्मा वाले फार्म हाउस च पिछले 6 महीने तो बैठे होंदे, बैठण दा रीजन की है कि भाई करोना, नहीं तो हुण तक लोगों ने जाके फार्म हाउस ही घेर के बैठ जाना सीगा, कोई भाई बाहर निकल कित्थे बैठा, उहनां नूं बेचारिआं नूं पटियाले च धरना लाउणा पै रिहा। इस करके टवाणा साहब महामारी है नहीं, सिर्फ ये है कि बीमारी जरूर आ, ते बीमारी जिहड़ी आ बीमारियां अगे भी आउंदियां, वायरल रास आ रहा जिहड़ा सरकार दी आलोचना करदा। 300 दे करीब जिहड़ियां फेसबुक आईडीज ने पेज ने बंद कर दिते गए ने पंजाब दे विच भी, मोदी सरकार आही कुछ कर रही है, 60-70 पत्रकारां दे परचे कर दिते करोना महामारी एक्ट दे अधीन। इस दौरान ये एजीटेशन दे विचों लगता जिवें तुसीं भी आख्या कि जिवें एमरजेंसी वक्त दिल्ली की मुखालफत हुई सी, हुण मोदी की मुखालफत पंजाब च उठी है, की इस मूवमेंट दे विचों कोई वड्डा सियासी बदल निकल सकेगा? हाँ टवाणा साहब, मैं पहला भी गल करके हटिया कि वाकया ही उम्मीद करनी चाहिए आ। देखो अन्ना हजारे की मूवमेंट सी, उहदे विचों दिल्ली दे विच एक तीसरी पार्टी आ गई, नहीं तो उत्ते की सी बीजेपी ते कांग्रेस सी, दोनों च चलता सी, बीजेपी गई तो कांग्रेस आ गई, कांग्रेस जांदी सी ते बीजेपी आ जांदी सी, लेकिन उत्ते तीसरी पार्टी ऐसी आई कि दोनों का सूफड़ा साफ हो गया, तीसरी बारी अगले सरकार बनाउण च कामयाब हो गए। उहदे नाल पंजाब च की आ, चाहे कुछ भी होया, उन्होंने पहला 4 मैंबर पार्लीमेंट दिते, दूजी बारी 20 MLA दिते, तीसरी बारी उन्होंने 1 मैंबर पार्लीमेंट फिर दे लिया, घट्टो घट्टो लीडरशिप तो अस्टैबलिश हुई, वह वक्री गल आ कि फ्यूचर होवे ना होवे वह वक्री गल आ। इस तरह ये भी कुछ ना कुछ ऐसी लीडरशिप निकलेगी जिहड़ी लीडरशिप जो किसानों ने देख लिया कि भाई कांग्रेस साडी बाह नहीं फड़दी, आम आदमी पार्टी साडी बाह नहीं फड़दी, सिर्फ सियासी रोटियां सेकते हैं, अकाली दल तो बीजेपी नहीं साडी बाह फड़दे, फिर उन्होंने को अल्टरनेटिव की आ, उन्होंने कोजू को आपो अपने कैंडीडेट जोड़े आ खड़े कर दो, जे कैंडीडेट खड़े करते तो टवाणा साहब जिहड़ा मालवा एरिया खासकर संगरूर बरनाला मानसा बठिंडा ते तुसी उत्ते तक फिरोजपुर तक चल जाओ, इस एरिए चों ये जिस तरह किसानां दी ते मजदूरां दी भीड़ निकली आ, ये भीड़ जे वोट बैंक जे कन्वर्ट होगी ते वड्डे वड्डे तनाड़ जिहड़े उन्हां नूं पढ़ने पा देणगे, जिस तरह 1999 दे विच जगमीत सिंह बराड़ ते चौधरी देवी लाल नूं ध्यान सिंह मंड ने रगड़ के रखता सी फिरोजपुर तों, दोनों का बोरी बेस्तरा गोल कर दिता सी, ये उदां दे हालात भी जिहड़े उह बन सकते आ, और इन्हां हालातां दी संभावना जिहड़ी उह ज़्यादा, उह वक्री गल आ कि जिहड़ियां पुरानियां पार्टियां ने जिहड़े सियासी जिहड़े आपां कह लईए उन्हां नूं प्रकाग सियासतदान ने, वह जिहड़े ने वह वक्री गल, मौके ते पैंतड़ा बदल के वह इन्हां दा जिहड़ा उह मलिया मेट कर जांदे ने, वह अलग गल आ, लेकिन इन्हां चों लीडरशिप कुछ ना कुछ जिहड़ी आ उह एस्टैबलिश होण दी जिहड़ी संभावना जी बहुत बहुत वड्डी, मतलब किसानी लहर आ, जिवें देखो देश दी आजादी दे विच वी साजीत सिंह होरां ने जो भगत सिंह दे चाचा सी उन्हां ने मतलब एक एजीटेशन चलाई सी, पर वह मतलब एक गीत गाया सी बाबू बंके लाल होरां ने पगड़ी संभाल जट्टा पगड़ी संभालो, सो उस किसानी लहर का नाँ पगड़ी संभालो जट्टा लहर पै गया सी, अज हालात फिर उही ने, साड़ी पग नूं फ्रांस विच खतरा ते पगो पगी होया खालसा, जो हालात बन रहे ने उस वक्त दे हालातों सुरजीत पात्र ने भी लिखा सी कि जिथों तक है शां तख्त दी अगां ही अगां, जिथों तक है शां तख्त दी पगां ही पगां रुलदियां ने, अज फिर दरबार साहब हदूद दे विच पगां रुल रही ने, कारण की है कि जिहड़े लापता सरूप होए सी 328 उन्हां सरूपां दे मामले दे विच जवाब मंगण गए SGPC तो कुछ सत्कार कमेटी दे लोगों का तकरार होया, उस दौरान कुछ वीडियो ने जिहड़ियां उहदे च ये हो रहा कि टास्क फोर्स वाले जां ये लोग बहुत बेहद गंदियां बेहुदा गालां कढ रहे ने, कुटमार कर रहे ने। इस दौरान जे वेख्या जाए एक पासे तां श्रोमणी अकाली दल दी दिल्ली च बल्ले बल्ले हो गई जो सुखबीर बादल ने मोदी दे नीतियां दी मुखालफत की, पर इधर थले गल उही आ कि तेली जोड़े पली पली ते खुदा हंडाए कोपा, जिन्ना दिल्ली च हासिल होया उन्ना ही इधर मनफी हो गया, की वेखदे हो जिहड़ा सत्कार कमेटी ते टास्क फोर्स दा रौला पिया? टवाणा साहब, सब तो पहली गल तो सरूपां ते आवांगे, सरूप की है कि पहली स्टेटमेंट सी कि 267 सरूप जिहड़े ने ਉਹ ਮਿਸ ਪਾਏ ਗਏ ਆ ਕਿ ਉਹਨਾਂ ਦਾ ਰਿਕਾਰਡ ਨਹੀਂ ਮਿਲ ਰਿਹਾ ਕਿ ਉਹ ਕਿੱਥੇ ਗਏ ਜਾਂ ਕਿੱਥੇ ਨਹੀਂ ਗਏ। ਫਿਰ ਅਗਲੀ ਸਟੇਟਮੈਂਟ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਆ ਜਾਂਦੀ ਆ ਕਿ ਇਹਦੇ 'ਚ 61 ਸਰੂਪ, ਇੱਕ ਨੇ 125, ਇੱਕ ਨੇ 80 ਜਿਹੜੇ ਆ ਉਹ ਅਗਨ ਭੇਟ ਹੋ ਗਏ ਸੀ। ਉਹਦੇ ਬਾਅਦ ਅਗਲੀ ਸਟੇਟਮੈਂਟ ਜਿਹੜੀ ਆ ਉਹ ਕੀ ਆ ਕਿ 1149 ਪੇਜ ਦੀ ਇੱਕ ਰਿਪੋਰਟ ਆ ਜਿਹੜੀ ਇੱਕ ਕਮੇਟੀ ਬਣਾਈ ਸੀ, ਕਿਉਂਕਿ ਜਿਹੜੀ ਬੀਬੀ ਜੱਜ ਦੇ ਅੰਡਰ ਬਣਾਈ ਸੀ ਉਹ ਤਾਂ ਕਿਨਾਰਾ ਕਰ ਗਈ, ਜਿਹੜਾ ਉਹਦਾ ਸਬੋਰਡੀਨੇਟ ਲਾਇਆ ਸੀ ਉਹਦੇ ਨਾਲ ਇੱਕ CA ਲਾ ਕੇ ਇੱਕ ਹੋਰ ਐਡਵੋਕੇਟ ਲਾ ਕੇ ਉਹਨਾਂ ਤੋਂ ਇਨਕੁਆਇਰੀ ਕਰਵਾ ਲਈ।
वो हुण 1149 पेज दी आ 1149 पेज च आके 328 करते हुण 328 आ 267 आ अपने 65 आ की कहिंदे हुंदे आ 161 आ 121 आ के 80 आ हुण सारे जोड़िए जां तां 514 बणदे आ जां 594 बणदे आ हुण गल ते अज तक यही कुछ क्लीयर नहीं आया तुसीं साइड ते जिहड़ी पाई आ ठीक आ कुछ मुलाजमां दे विरुद्ध कार्रवाई कीती आ कुछ नौकरी तों बरखास्त कीता कुछ सस्पेंड कीते आ 16 दे विरुद्ध कार्रवाई कीती आ लेकिन टोटल 33 ने जिन्हां जिहड़े दोषी पाए गए आ ठीक है हुण ਇਹ ਸਾਰਾ ਕੁਝ ਜਿਹੜਾ ਸੀ ਉਹਦੇ ਤੇ ਵਾਵੇਲਾ ਖੜਾ ਹੋਣਾ ਸੁਭਾਵਿਕ ਸੀ ਵੈਸੇ ਸਕੱਤਰ ਰੂਪ ਸਿੰਘ ਨੂੰ ਸ਼ਾਇਦ ਇਹਦਾ ਪਹਿਲਾਂ ਪਤਾ ਸੀ ਤਾਂ ਹੀ ਉਹ ਪਹਿਲਾਂ ਹੀ ਗਾਉਂ ਛੁੱਟੀ ਲੈ ਕੇ ਵਿਦੇਸ਼ ਚਲੇ ਗਏ ਸੀ ਹੁਣ ਤੁਸੀਂ ਰੂਪ ਸਿੰਘ ਨੂੰ ਛੱਡ ਦਿੱਤਾ ਰੂਪ ਸਿੰਘ ਉਸ ਵੇਲੇ ਪਬਲੀਕੇਸ਼ਨ ਬਿਊਰੋ ਦਾ ਸਕੱਤਰ ਸੀ ਹਾਂ ਉਹ ਡਿਪਾਰਟਮੈਂਟ ਉਹਦੇ ਅੰਡਰ ਸੀ ਹਰਚਰਨ ਸਿੰਘ ਤੇ ਜਿਹੜੇ ਗਾਜ ਸਾਰੀ ਡੇਗ ਦਿੱਤੀ ਜਿਹੜੀ ਤੁਸੀਂ ਹਰਚਰਨ ਸਿੰਘ ਤੇ ਗਾਜ ਗੇਰੀ ਆ ਉਹ ਰੂਪ ਸਿੰਘ ਤੇ ਗਿਰਦੀ ਸੀ ਤੇ ਰੂਪ ਸਿੰਘ ਦਾ ਅਸਤੀਫਾ ਮਨਜ਼ੂਰ ਕਰ ਲਿਆ ਮਤਲਬ ਰੂਪ ਸਿੰਘ ਜਦੋਂ ਵਿਦੇਸ਼ ਤੋਂ ਆਉਂਦਾ ਇਹਦਾ ਮਤਲਬ ਉਹ ਰਿਪੋਰਟ ਜਦੋਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਕੋਲ ਜਾਣੀ ਉਸ ਤੋਂ ਪਹਿਲਾਂ ਰੂਪ ਸਿੰਘ ਕੋਲੇ ਆ ਗਈ ਕਿ ਰੂਪ ਸਿੰਘ ਨੂੰ ਪਤਾ ਸੀ ਇਹ 'ਚ ਮੈਂ ਦੋਸ਼ੀ ਕਰਾਰ ਦਿੱਤਾ ਗਿਆ ਇਸ ਕਰਕੇ ਰੂਪ ਸਿੰਘ ਨੇ ਪਹਿਲਾਂ ਅਸਤੀਫਾ ਦੇ ਦਿੱਤਾ ਉਹਦਾ ਬਚਾਅ ਕੀਤਾ ਗਿਆ ਰੂਪ ਸਿੰਘ ਦਾ ਬਿਲਕੁਲ ਰੂਪ ਸਿੰਘ ਦਾ ਨਹੀਂ ਬਹੁਤ ਦਾ ਬਚਾਅ ਕੀਤਾ ਗਿਆ ਟਮਾਣਾ ਸਾਹਿਬ ਇੱਕ ਦਾ ਨਹੀਂ ਉੱਥੇ ਬਹੁਤ ਬਚਾਅ ਕੀਤਾ ਗਿਆ ਅੱਗੇ ਜਾ ਕੇ ਸਾਰਿਆਂ ਦਾ ਵਿਸਤਾਰ ਸਾਰ ਵੇਰਵਾ ਜਿਹੜਾ ਉਹ ਦਊਂਗਾ ਕਿੱਦਾਂ ਕਿੱਦਾਂ ਕੀਤਾ ਗਿਆ ਹੁਣ ਕੀ ਕੁਛ ਹੋਇਆ ਜਦੋਂ ਇੰਨਾ ਕੁਛ ਹੋਇਆ ਪਹਿਲਾਂ ਕਹਿਤਾ ਜੀ ਜਿਹੜੇ ਇਹ ਦੋਸ਼ੀ ਨੇ ਇਹਨਾਂ ਦੇ ਵਿਰੁੱਧ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਹੁਣ ਇਹਨਾਂ ਨੂੰ ਇਹ ਨਹੀਂ ਸੀ ਪਤਾ ਉਸ ਵੇਲੇ ਇੱਕਦਮ ਤੁਸੀਂ ਫੈਸਲਾ ਲੈ ਲਿਆ ਲੇਕਿਨ ਤੁਹਾਨੂੰ ਇਹ ਨਹੀਂ ਸੀ ਪਤਾ ਕਿ ਅਸੀਂ ਹਮੇਸ਼ਾ ਲੜਦੇ ਰਹੇ ਕਿ ਦਰਬਾਰ ਸਾਹਿਬ 'ਚ ਫੌਜ ਨਹੀਂ ਆਉਣੀ ਚਾਹੀਦੀ ਦਰਬਾਰ ਸਾਹਿਬ 'ਚ ਪੁਲਿਸ ਨਹੀਂ ਐਂਟਰ ਆਉਣੀ ਚਾਹੀਦੀ ਪ੍ਰਸ਼ਾਸਨ ਦੀ ਹੁਣ ਕੀ ਆ 1984 ਤੋਂ ਬਾਅਦ ਪੁਲਿਸ ਉੱਥੇ ਰੋਜ਼ਾਨਾ ਹੀ ਹੁੰਦੀ ਆ ਠੀਕ ਹੈ ਉੱਥੇ ਬਲੈਕ ਥੰਡਰ ਵੀ ਹੋ ਗਿਆ ਸੀ ਠੀਕ ਹੈ ਉੱਥੇ 29 ਅਪ੍ਰੈਲ 1986 ਨੂੰ ਬਰਨਾਲਾ ਸਰਕਾਰ ਵੇਲੇ ਪੁਲਿਸ ਵੀ ਐਂਟਰ ਕਰ ਦਿੱਤੀ ਗਈ ਸੀ ਜਦੋਂ ਪਹਿਲੀ ਪੰਥਕ ਕਮੇਟੀ ਨੇ ਖਾਲਿਸਤਾਨ ਦਾ ਐਲਾਨ ਕੀਤਾ ਸੀ 29 ਅਪ੍ਰੈਲ ਨੂੰ ਉਹ ਵੀ ਕਰ ਦਿੱਤੀ ਗਈ ਸੀ ਪੁਲਿਸ ਉੱਥੇ ਰੋਜ਼ਾਨਾ ਰਹਿੰਦੀ ਆ ਹਰ ਇੱਕ ਜਦੋਂ ਵੀ ਜੂਨ ਆਉਂਦਾ ਜੂਨ ਦੇ ਉਹ ਹਫ਼ਤਾ ਜਿਹੜਾ 7 ਦਿਨ ਆਉਂਦੇ ਉਹ 7 ਦਿਨ ਪੁਲਿਸ ਜਿਹੜੀ ਉੱਥੇ ਬੜੇ ਧੜੱਲੇ ਦੇ ਨਾਲ ਸਿਵਲ ਦੇ ਵਿੱਚ ਜਿਹੜੀ ਉੱਥੇ ਲਾਈ ਹੁੰਦੀ ਆ ਠੀਕ ਹੈ ਉਸੇ ਹੀ ਜਿਹੜੀ ਪੁਲਿਸ ਦੇ ਉੱਤੇ ਅਸੀਂ ਦੋਸ਼ ਲਾਉਂਦੇ ਹਾਂ ਕਿ ਇਹ ਪੁਲਿਸ ਜਿਹੜੀ ਆ ਇਹਨਾਂ ਨੇ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ ਉਸੇ ਪੁਲਿਸ ਨੂੰ ਅਸੀਂ ਇਨਕੁਆਇਰੀ ਦੇਣ ਦੀ ਮੰਗ ਕਰ ਰਹੇ ਹਾਂ SGPC ਵੀ ਕਹਿੰਦੀ ਉਹਨੂੰ ਇਨਕੁਆਇਰੀ ਦੇਣੀ ਆ ਤੁਹਾਡੇ ਕੋਲ ਕੀ ਬਚਿਆ ਕੀ ਤੁਹਾਡੇ ਕੋਲ ਪੰਜ ਸਿੰਘ ਸਭਾ ਨਹੀਂ ਜੀ ਕੀ ਤੁਹਾਡੇ ਕੋਲ ਹੋਰ ਕੋਈ ਸੰਸਥਾ ਨਹੀਂ ਜਿਹੜੀ ਉਹਨਾਂ ਨੂੰ ਬੁਲਾ ਕੇ ਉਹਨਾਂ ਤੋਂ ਜਿਹੜੇ ਜਿਹੜੇ ਬੰਦੇ ਦੋਸ਼ੀ ਆ ਇਨਵੈਸਟੀਗੇਸ਼ਨ ਕਾਹਦੀ ਹੋਈ ਉਹ ਕਮੇਟੀ ਨੇ ਰਿਪੋਰਟ ਕਾਹਦੀ ਦਿੱਤੀ ਉਹਨੇ ਜਿਹੜੇ ਦੋਸ਼ੀ ਦੇ ਤੇ ਉਹਨਾਂ ਦੋਸ਼ੀਆਂ ਨੂੰ ਫਾਹੇ ਟੰਗੋ ਅਕਾਲ ਤਖ਼ਤ ਸਾਹਿਬ ਤੇ ਬੰਨ ਲਓ ਉਹਨਾਂ ਨੂੰ ਥੰਮ ਦੇ ਨਾਲ ਕੋੜੇ ਮਾਰ ਦਿਓ ਜੋ ਮਰਜ਼ੀ ਕਰ ਲਓ ਉਹਨਾਂ ਨੂੰ ਸਜ਼ਾ ਲਾ ਦਿਓ ਉਹਨਾਂ ਨੂੰ ਪੰਥ 'ਚ ਸਦਾ ਲਈ ਛੇਕ ਦਿਓ ਕਿ ਤੁਹਾਡੀ ਪੰਥ 'ਚ ਕੋਈ ਇਹ ਸਿੱਖ ਧਰਮ 'ਚ ਕੋਈ ਥਾਂ ਹੀ ਨਹੀਂ ਹੈ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਉਹ ਵੇਚ ਦਿੱਤੇ ਆ ਠੀਕ ਆ ਸਿਰਫ ਆਪਦੇ ਪੇਟ ਲਈ ਵੇਚ ਦਿੱਤੇ ਆ ਘੱਟੋ ਘੱਟ ਉਹ ਤਾਂ ਉਹਨਾਂ 'ਤੇ ਕਾਰਵਾਈ ਤਾਂ ਹੋਣੀ ਬਣਦੀ ਸੀ ਜੇ ਤੁਸੀਂ ਕਾਰਵਾਈ ਨਹੀਂ ਕਰੋਗੇ ਫਿਰ ਰੋਸ ਚੱਕਣਾ ਸੁਭਾਵਿਕ ਆ ਪਰ ਜਿਹੜਾ ਤਕਰਾਰ ਹੋਇਆ ਉਹਦੇ ਬਾਰੇ ਕਿ ਜਿਸ ਤਰ੍ਹਾਂ ਕੁੱਟਮਾਰ ਹੋਈ ਆ ਸਤਿਕਾਰ ਕਮੇਟੀ ਇਸ ਤੋਂ ਪਹਿਲਾਂ ਹੀ ਸਤਿਕਾਰ ਕਮੇਟੀ 'ਤੇ ਜਿਹੜੀਆਂ ਸਿਮਰਨਜੀਤ ਸਿੰਘ ਮਾਨ ਦਲ ਖਾਲਸਾ ਧਿਰਾਂ ਅੱਡ ਹੋ ਗਈਆਂ ਉਹ ਕਹਿੰਦੇ ਸੀ 17 ਨੂੰ ਵਿਰੋਧ ਕਰਨਾ ਇਹ ਪਹਿਲਾਂ ਹੀ ਬਖੇੜਾ ਕਿਉਂ ਪੈ ਗਿਆ ਸਤਿਕਾਰ ਕਮੇਟੀ ਦਾ ਸਾਥ ਕਿਉਂ ਨਹੀਂ ਹੈ ਜਾਂ ਸਤਿਕਾਰ ਕਮੇਟੀ ਨਾਲ ਇਹ ਧਿਰਾਂ ਪੁਰਾਤਨ ਧਿਰਾਂ ਨੇ ਜਿਹੜੀਆਂ ਇਹ ਰਲ ਕੇ ਕਿਉਂ ਨਹੀਂ ਚੱਲ ਰਹੀਆਂ ਸਵਾਲ ਸਤਿਕਾਰ ਕਮੇਟੀ 'ਤੇ ਖੜ੍ਹੇ ਹੁੰਦੇ ਨੇ ਟਵਾਣਾ ਸਾਹਿਬ ਆਪਾਂ 1978 ਤੋਂ ਲੈ ਕੇ ਹੁਣ ਤੱਕ ਆਪਾਂ ਸਾਰਾ ਕੁਛ ਦੇਖਿਆ ਜੋ ਕੁਛ ਪਰਸੋਂ ਕੱਲ੍ਹ 2 ਦਿਨ ਉੱਥੇ ਹੋਇਆ ਇਹ ਕੁਛ ਨਹੀਂ ਸੀ ਹੋਣਾ ਚਾਹੀਦਾ ਹੁਣ ਉੱਥੇ ਗੱਲ ਕੀਤੀ ਜਾਂਦੀ ਹੈ ਕਿ ਇੱਥੇ ਜੀ ਮੋਰਚਾ ਲੱਗਿਆ ਸੀ ਉਹ ਭਾਈ ਧਰਮਜੋਤ ਮੋਰਚਾ ਜਿਹੜਾ ਸੀਗਾ ਉਹ ਭਾਰਤ ਸਰਕਾਰ ਦੇ ਵਿਰੁੱਧ ਲਾਇਆ ਸੀ ਉੱਥੇ ਧਰਨੇ ਲਾਉਣੇ ਗਲਤ ਸੀਗੇ ਬਿਲਕੁਲ ਧਰਨਾ ਲਾਉਣਾ ਗਲਤ ਸੀ ਟਵਾਣਾ ਸਾਹਿਬ ਇਹਦਾ ਵੇਰਵਾ ਮੈਂ ਤੁਹਾਨੂੰ ਦੇ ਦੂੰਗਾ ਬੈਠ ਕੇ ਮਸਲੇ ਜਿਹੜੇ ਉਹ ਕਿੱਦਾਂ ਹੱਲ ਹੁੰਦੇ ਆ ਇੱਕ ਬ੍ਰੇਕ ਲੈਂਦੇ ਹਾਂ ਕਿਉਂਕਿ ਜਿਹੜੀਆਂ ਇਹ ਸਤਿਕਾਰ ਕਮੇਟੀ ਵਾਲੀਆਂ ਧਿਰਾਂ ਨੇ ਇਹ ਕਹਿੰਦੇ ਇੱਥੇ ਧਰਨੇ ਲੱਗਦੇ ਸੀ ਪਰ ਜਿਹੜੀਆਂ SGPC ਵਾਲੀਆਂ ਧਿਰਾਂ ਕਹਿੰਦੀਆਂ ਨੇ ਪੰਥਕ ਮਰਿਆਦਾ ਕਹਿੰਦੀਆਂ ਕਿ ਇੱਥੇ ਧਰਨੇ ਮੁਜ਼ਾਰੇ ਨਹੀਂ ਹੋਣੇ ਚਾਹੀਦੇ ਇਹ ਕੀ ਵਵੇਲਾ ਇਸ 'ਤੇ ਇੱਕ ਵਕਫੇ ਤੋਂ ਬਾਅਦ ਗੱਲ ਕਰਦੇ ਹਾਂ ਅਕਾਲ ਚੈਨਲ ਦੇ ਸਤਿਕਾਰਯੋਗ ਦਰਸ਼ਕਾਂ ਦਾ ਪ੍ਰੋਗਰਾਮ ਸੱਚ ਦਾ ਸਾਹਮਣਾ ਦੇ ਵਿੱਚ ਪਰਮਿੰਦਰ ਸਿੰਘ ਟਿਵਾਣਾ ਵੱਲੋਂ ਸਵਾਗਤ ਹੈ ਅਤੇ ਨਾਲ ਸਵਾਗਤ ਰਾਜਨੀਤਿਕ ਮਾਮਲਿਆਂ ਦੇ ਮਾਹਰ ਅਤੇ ਵਕਾਲਤ ਨਾਲ ਵਾਵਸਥਾ ਸਵਰ ਚੰਦਰ ਸਿੰਘ ਜੀ ਆਪ ਜੀ ਦਾ ਵੀ ਅਤੇ ਅੰਮ੍ਰਿਤਸਰ ਦੇ ਵਿੱਚ ਸਤਿਕਾਰ ਕਮੇਟੀ ਦੇ ਕਾਰਕੁਨਾਂ ਨਿਹੰਗ ਸਿੰਘਾਂ ਅਤੇ
टास्क फोर्स जो SCPC दे इस दरम्यान जिहड़ा टकराव होया ये बहुत मंदभागा सिख कौम की जिहड़ी शानामती इतिहास है उस दे विच फिर एक काला अध्याय लिखिया गया किवें वेखदे हो इस घटना नूं पर सत्कार कमेटी कहिंदी धरना लाउणा साडा जमहूरी हक है ਧਵਾਣਾ ਸਾਹਿਬ ਪਹਿਲੀ ਗੱਲ ਤੇ ਹੈ ਕਿ ਜਿਹੜੇ ਧਰਨਿਆਂ ਦੀ ਗੱਲ ਕਹੀ ਜਾਂਦੀ ਹੈ ਉਹ ਧਰਨੇ ਨਹੀਂ ਸੀ ਉਹ ਤਾਂ ਕਹਿੰਦੇ ਸ਼ਾਂਤ ਬਈ ਸੀ ਉਹ ਮੋਰਚੇ ਲੱਗੇ ਸੀ ਪਹਿਲੀ ਗੱਲ ਜਿਨ੍ਹਾਂ ਦੀ ਗੱਲ ਕਰਦੇ ਆ ਮੰਜੀ ਸਾਹਿਬ ਹਾਲ ਦੀਵਾਨ ਤੋਂ ਉਹ ਮੋਰਚੇ ਸੀ ਉਹ ਭਾਰਤ ਸਰਕਾਰ ਦੇ ਵਿਰੁੱਧ ਪੂਰੀ ਕੌਮ ਦਾ ਸੀ ਇਹ ਕੌਮ ਦਾ ਨਹੀਂ ਹੁਣ ਗੱਲ ਕਰ ਲਈਏ ਸਤਕਾਰ ਕਮੇਟੀ ਦੀ ਕਿੰਨੇ ਜਣੇ ਗਏ ਹੋ 50 ਜਣੇ ਨਹੀਂ ਹੈ ਪਹਿਲੀ ਗੱਲ ਤਾਂ ਇਹ ਆ ਫਿਰ ਦੂਸਰੀ ਗੱਲ ਇਹ ਬੈਠ ਕੇ ਗੱਲਬਾਤ ਹੋ ਸਕਦੀ ਸੀ ਤੁਸੀਂ ਗੱਲਬਾਤ ਕਰੋ ਉਹਦੇ ਵੱਲ ਟਾਈਮ ਦਿਓ ਉਹਦੇ ਬਾਅਦ बहुत होर अल्टरनेटिव ने जिदे नाल मसले हल होंदे सी हुण सत्कार कमेटियां जिदे करे गए दौका मारिया गुरु ग्रंथ साहिब दा सरूप चक के लिया लोग तो बड़ा कुछ कहिंदे आ पर मैं वो नहीं कहिंदा पर मैं कहिंदा ये रुजगार कमेटियां ये सत्कार कमेटियां नहीं गियां रुजगार दा साधन बनाया पिया रुजगार किदां रुजगार इदां कि किसी भी पुछना देने वाले बाबे नूं फड़ लिया तू गुरु ग्रंथ साहिब नहीं रख सकदा वाकया नहीं रख सकदा फिर बाबे तो पैसे ले ले बाबा छड़ता गल खत्म फिर कौन फिर बाबा की सिख घरां च गुरु ग्रंथ साहिब नहीं रख सकदे सिख घरां च रख सकदे आ सिर्फ जिहड़े पुछना देण वाले बाबे आ जिहड़े बाबे विभाग सौंदे जाणगे बाबा श्री चंद दीआं चौंकियां लाउणगे बाबा दीप सिंह दे नां ते लाउणगे ओह नहीं रख सकदे मतलब गुरु ग्रंथ साहिब दी हजूरी च बैठ के तुसीं किसे दी पुछना नहीं दे सकदे ਜਿਹੜੇ ਉਹ ਚੱਲ ਰਹੇ ਨੇ ਇਹਨਾਂ ਦਾ ਉੱਥੇ ਰੁਜ਼ਗਾਰ ਚੱਲਿਆ ਹੋਇਆ ਉਹਨਾਂ ਨੂੰ ਪਕੜ ਲਿਆ ਉਹ ਤਾਂ ਡੇਰੇਦਾਰ ਵੀ ਬਹੁਤ ਸਾਰੇ ਕਰਦੇ ਨੇ ਪਰ ਉੱਥੇ ਸਰਕਾਰ ਕਮੇਟੀ ਜਾਂਦੇ ਨਹੀਂ ਉੱਥੇ ਜਾਂਦੇ ਨਹੀਂ ਉੱਥੋਂ ਅੱਗੇ ਡਾਂਗਾ ਪੈਣੀਆਂ ਨੇ ਉੱਥੇ ਤਾਂ ਨਹੀਂ ਜਾਂਦੇ ਜਾਂਦੇ ਕਿੱਥੇ ਨੇ ਜਿੱਥੇ ਅਗਲਾ ਦਬ ਜਾਂਦਾ ਹੁਣ ਸਾਡੇ ਘਰੇ ਆ ਮੈਨੂੰ ਕਹਿਣ ਵੀ ਗੁਰੂ ਗ੍ਰੰਥ ਸਾਹਿਬ ਜਾਣਾ ਮੈਂ ਕਹੂੰਗਾ ਆਓ ਵੜੋ ਮੇਰੇ ਘਰ ਵੱਲ ਨੂੰ ਲਟਾਊਂਗਾ ਜਿੰਨੇ ਜਣੇ ਆਉਂਗੇ ਕਿਉਂਕਿ ਸਾਡਾ ਅਧਿਕਾਰ ਆ ਸਾਡਾ ਪਿਓ ਵਾ ਅਸੀਂ ਆਪਣੇ ਘਰੇ ਰੱਖ ਸਕਦੇ ਤੁਸੀਂ ਕੌਣ ਹੁੰਦੇ ਆ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਤੁਹਾਨੂੰ ਅਕਾਲ ਤਖ਼ਤ ਸਾਹਿਬ ਵੱਲੋਂ ਪ੍ਰਵਾਨਤਾ ਤੁਸੀਂ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਜਾਣ ਬੁੱਝ ਕੇ ਟਵਾਣਾ ਸਾਹਿਬ ਇਹ ਰੁਜ਼ਗਾਰ ਦਾ ਸਾਧਨ ਬਣਾਇਆ ਪਿਆ ਹੁਣ ਰਹੀ ਗੱਲ ਉੱਥੇ ਮੋਰਚਾ ਲਾਉਣ ਦੀ ਤੁਸੀਂ ਗਏ ਹੋ ਕੀ ਉਹਦੇ 'ਚ ਉਹਨਾਂ ਦਾ ਕੋਈ ਧਾਰਮਿਕ ਸਿਆਸੀ ਮੁਫਾਦ ਹੈ ਸਤਕਾਰ ਕਮੇਟੀ ਦਾ ਮੁਫਾਦ ਸਿਰਫ ਇਹ ਆ ਤੁਸੀਂ ਉੱਠਦੇ ਹੋ ਤੁਸੀਂ 3 ਫੁੱਟ ਦੀ ਸ੍ਰੀ ਸਾਹਿਬ ਕੋਲੇ ਫੜ ਲਈ ਤੁਰ ਪਏ ਅੱਜ ਤੱਕ ਤਾਂ ਸ੍ਰੀ ਸਾਹਿਬ ਤੁਹਾਡੇ ਹੱਥਾਂ 'ਚ ਦੇਖੀਆਂ ਨਹੀਂ ਸੀ ਹੁਣ 3-3 ਫੁੱਟ ਦੀਆਂ ਸ੍ਰੀ ਸਾਹਿਬ ਫੜ ਕੇ ਤੁਸੀਂ ਤੁਰ ਪਏ ਤੁਸੀਂ ਜਥੇਦਾਰ ਬਣਨਾ ਅਕਾਲ ਤਖ਼ਤ ਸਾਹਿਬ ਦਾ ਘੱਟੋ ਘੱਟ ਕੋਈ ਮਰਿਆਦਾ ਰਹਿਣ ਦਿਓ ਜੇ ਸ੍ਰੀ ਸਾਹਿਬ ਫੜਨੀ ਆ ਤੇ ਫਿਰ ਭਾਈ ਗੋਲ ਦਸਤਾਰ ਬੰਨ ਲਓ ਤੇ ਫਿਰ ਘੱਟੋ ਘੱਟ ਚੋਲਾ ਪਾਓ ਜਿੱਥੇ ਸ੍ਰੀ ਸਾਹਿਬ ਸੌਂਦੀ ਆ ਘੱਟੋ ਘੱਟ ਉਹ ਮਰਿਆਦਾ ਤੇ ਆ ਜਾਓ ਸਿੱਖ ਰਹਿਤ ਮਰਿਆਦਾ ਪੜ੍ਹ ਲਓ ਕੀ ਆ ਤੁਸੀਂ ਜਾਣ ਬੁੱਝ ਕੇ ਜਿਹੜਾ ਕੁਛ ਸਿੱਖਾਂ ਦਾ ਪਹਿਲਾਂ ਜਲੂਸ ਨਿਕਲਿਆ ਸੀ ਉਸ ਤੋਂ ਵੱਧ ਤੁਸੀਂ ਕੱਢ ਦਿੱਤਾ ਉੱਥੇ ਜਾ ਕੇ ਉੱਥੇ ਕੀ ਆ ਕਿ ਪੋਸਟਰ ਲਾ ਰਹੇ ਨੇ ਅੰਗ ਨਰੈਣੂ ਮਹੰਤ ਦੇ ਨਾਂ ਤੇ ਨਰੈਣੂ ਮਹੰਤ ਕੌਣ ਸੀ ਸਭ ਨੂੰ ਪਤਾ ਤੁਸੀਂ ਉੱਥੇ ਜਾ ਕੇ ਲਾਉਂਗੇ ਪੋਸਟਰ ਤੇ ਨਰੈਣੂ ਮਹੰਤ ਉਹਦੇ ਤੇ ਲਿਖਿਆ ਹੋਏਗਾ ਤੇ ਫਿਰ ਤੁਹਾਡਾ ਝਗੜਾ ਤਾਂ ਹੋਏਗਾ ਹੀ ਹੋਏਗਾ ਆਟੋਮੈਟਿਕਲੀ ਕੀ ਇਹ ਆਪਣੇ ਆਪ ਨੂੰ ਜਿਸ ਤਰ੍ਹਾਂ ਕਹਿੰਦੇ ਨੇ ਕਿ ਅਸੀਂ ਲਕਸ਼ਮਣ ਸਿੰਘ ਧਾਰੋਵਾਲੀ ਦੇ ਵਾਰਸ ਹਾਂ ਕੀ ਉਹ ਵਾਕਈ ਵਾਰਸ ਨਹੀਂ ਹੈਗੇ ਫਿਰ ਸਤਕਾਰ ਕਮੇਟੀ ਵਾਲੇ ਜੇ ਵਾਰਸ ਹੁੰਦੇ ਤੇ ਫਿਰ ਸ਼ਹੀਦੀ ਪਾਉਂਦੇ ਇਹ ਤਾਂ 2 ਡਾਂਗਾਂ ਦੇ ਮੋਹਰੇ ਭੱਜ ਪਏ ਹੱਥ ਜੋੜਦੇ ਮੁੜ ਕੇ ਆਮ ਪਬਲਿਕ ਨੂੰ ਉਹ ਬਿਰਧ ਨਿਹੰਗ ਨੂੰ ਕਟਵਾ ਦਿੱਤਾ ਇੱਕ ਨਿਹੰਗ ਕਟਵਾ ਦਿੱਤਾ ਤੁਸੀਂ ਜਿਹੜੇ ਨਿਹੰਗ ਦੀ ਗੱਲ ਆਉਂਦੀ ਹੈ ਉਹਦੇ ਵਿੱਚ ਫੈਕਟ ਇਹ ਵੀ ਹੈ ਕਿ ਜਦੋਂ ਨਰੈਣੀ ਮਹੰਤ ਵਾਲੇ ਜਾਂ ਵਿਵਾਦਤ ਜਿਹੜੇ ਪੋਸਟਰ ਸੀ ਜਦੋਂ ਟਾਸਕ ਫੋਰਸ ਲੋਕਾਂ ਨੇ ਪੋਸਟਰ ਹਟਾਉਣੇ ਸ਼ੁਰੂ ਕਰ ਦਿੱਤੇ ਤਾਂ ਉਹ ਉਦੋਂ ਇੱਕ ਨਿਹੰਗ ਸਿੰਘ ਨੇ ਤਕਰਾਰ ਕੀਤਾ ਅਤੇ ਉਸ ਦੌਰਾਨ ਉਸਨੇ ਤਲਵਾਰ ਕੱਢੀ ਅਤੇ ਉੱਥੋਂ ਇੱਕ ਕਲੈਸ਼ ਸ਼ੁਰੂ ਹੋਇਆ ਹਾਲਾਂਕਿ ਉਸ ਨਿਹੰਗ ਸਿੰਘ ਦੀ ਵੀਡੀਓ ਨਹੀਂ ਹੈ ਮੈਂ ਟਵਾਣਾ ਸਾਹਿਬ ਪਤਾ ਕੀ ਸੀ ਕੁਛ ਮੀਡੀਆ ਚੈਨਲ ਨੇ ਜਿਹੜੇ ਉੱਥੇ ਕੈਮਰਾ ਚੱਕੀ ਬੈਠੇ ਸੀ ਕੁਛ ਇਹਨਾਂ ਕੋਲੇ ਮੋਬਾਈਲ ਸੀ ਇਹ ਉਹਦੇ 'ਚੋਂ ਬਣਾ ਰਹੇ ਸੀ ਜਿਹੜੇ ਉਹ ਟਾਸਕ ਫੋਰਸ ਸੀ SGPC ਦੀ ਉਹਨਾਂ ਨੇ ਕਿਸੇ ਨੇ ਵੀਡੀਓ ਨਹੀਂ ਬਣਾਈ ਉਹਨਾਂ ਨੇ ਨਹੀਂ ਬਣਾਈ ਨਹੀਂ ਬਣਾਈ ਲੇਕਿਨ ਇਹ ਫੈਕਟ ਆ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਮੈਂ ਉਹਦੇ ਨਾਲ ਸਹਿਮਤ ਹਾਂ ਨਹੀਂ ਤਾਂ ਖਬਰਾਂ ਲੱਗੀਆਂ ਨੇ ਜਿਹੜੇ ਨਿਰਪੱਖ ਨਿਊਜ਼ਪੇਪਰ ਨੇ ਉਹ ਲਿਖ ਰਹੇ ਨੇ ਮੈਨੂੰ ਪਤਾ ਉੱਥੋਂ ਝਗੜਾ ਹੋਇਆ ਦੂਜੀ ਗੱਲ ਕਿ ਟਾਸਕ ਫੋਰਸ ਤੋਂ ਵੱਧ ਇਹ ਜਿਹੜੇ ਆਪਣੇ ਆਪ ਨੂੰ ਪੰਥ ਦੇ ਠੇਕੇਦਾਰ ਕਹਾਉਣ ਵਾਲੇ ਕਮੇਟੀਆਂ ਵਾਲੇ ਆ ਇਹਨਾਂ ਨੇ ਵੱਧ ਗਾਲਾਂ ਕੱਢੀਆਂ ਨੇ ਔਰ ਏਡੀਆਂ ਗੰਦੀਆਂ ਗਾਲਾਂ ਕੱਢੀਆਂ ਜਿਹੜੀਆਂ ਉੱਥੇ ਸੁਣੀਆਂ ਨਹੀਂ ਜਾ ਸਕਦੀਆਂ ਵੀ ਗਾਲੀ ਗਲੋਚ ਦੋਨਾਂ ਤਰ੍ਹਾਂ ਨੇ ਗਾਲੀ ਗਲੋਚ ਰੱਜ ਕੇ ਹੋਇਆ ਔਰ ਰੱਜ ਕੇ ਕੀਤਾ ਇਹਨਾਂ ਨੇ ਕਿੱਥੇ ਕੀਤਾ ਉਹ ਕਿਸੇ ਟਾਈਮ ਦੇਖੋ ਅਕਾਲੀ ਦਲ ਦਾ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਦਫ਼ਤਰ ਵੀ ਉੱਥੇ ਹੀ ਹੁੰਦਾ ਸੀਗਾ ਠੀਕ ਹੈ ਉਹ ਟਾਈਮ ਸੀ ਉਦੋਂ ਚੱਲਦਾ ਸੀ ਲੇਕਿਨ ਉਸ ਤੋਂ ਬਾਅਦ ਨਾ ਮੋਰਚੇ ਲੱਗੇ ਨਾ ਉੱਥੇ ਦਫ਼ਤਰ ਰਹੇ ਦਫ਼ਤਰ ਸਾਰੇ ਉੱਥੋਂ ਬਾਹਰ ਆ ਗਏ ਤੁਸੀਂ ਘੱਟੋ ਘੱਟ ਸਮੇਂ ਦੀ ਨਜਾਕਤ ਨੂੰ ਪਛਾਣ ਲਓ ਠੀਕ ਹੈ ਹੁਣ ਅਸੀਂ ਇੱਕੋ ਗੱਲ 'ਤੇ ਆ ਜਾਂਦੇ ਹੁਣ ਮੰਗਾਂ ਕੀ ਸੀ ਜਿਹੜੀਆਂ 9 ਮੰਗਾਂ ਰੱਖੀਆਂ ਉਹਦੇ 'ਚ ਇੱਕ ਸੀ ਕਿ ਅੰਮ੍ਰਿਤਸਰ 'ਚ ਜਿੰਨੇ ਲੋਕਾਂ ਦੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਰੱਖੇ ਉਹ ਸਾਰੇ ਇਕੱਠੇ ਕੀਤੇ ਜਾਣ ਕਿਉਂ ਤੁਹਾਨੂੰ ਕਿਹਨੇ ਅਧਿਕਾਰ ਦੇ ਦਿੱਤਾ ਵੀ ਉਹ ਜਿਹੜੇ ਉਹ ਸਿੱਖ ਨਹੀਂ ਉਹਨਾਂ ਦਾ ਪਿਓ ਨਹੀਂ ਕਿਉਂ ਨਹੀਂ ਉਹ ਰੱਖ ਸਕਦੇ ਬਹੁਤ ਸਾਰੇ ਉਹ ਪਰਿਵਾਰ ਨੇ ਜਿਹੜੇ ਕੇਸਾਧਾਰੀ ਨਹੀਂ ਆ ਲੇਕਿਨ ਉਹ ਗੁਰੂ ਗ੍ਰੰਥ ਸਾਹਿਬ ਤੋਂ ਪਾਠ ਕਰਦੇ ਨੇ
ਉਹ ਸਹਿਜ ਪਾਠ ਕਰਦੇ ਨੇ ਬਹੁਤ ਘਰਾਂ ਦੇ ਵਿੱਚ ਜਿਹੜੇ ਆ ਉਹ ਸਹਿਜ ਪਾਠ ਚੱਲਦੇ ਆ ਤੁਹਾਡੇ ਸਾਡੇ ਸਾਰਿਆਂ ਦੇ ਘਰਾਂ 'ਚ ਸਹਿਜ ਪਾਠ ਚੱਲਦੇ ਕਿਹਦੇ ਨਹੀਂ ਚੱਲਦੇ ਸਾਰੇ ਸਿੱਖ ਸਵੇਰੇ ਉੱਠ ਕੇ ਨਿਤਨੇਮ ਕਰਦੇ ਆ ਕਿਉਂ ਨਹੀਂ ਕਰਦੇ ਮਤਲਬ ਤੁਹਾਨੂੰ ਕਿਹਨੇ ਅਧਿਕਾਰ ਦੇ ਦਿੱਤਾ ਤੁਹਾਨੂੰ ਕਿਹਨੇ ਆਥੋਰਾਈਜ਼ਡ ਕੀਤਾ ਇਹ ਮੈਂ ਪਹਿਲਾਂ ਵੀ ਟਵਾਣਾ ਸਾਹਿਬ ਦੇਖਿਆ ਜਿਹੜਾ ਬਰਗਾੜੀ ਵਾਲਾ ਸੀ ਉਹ ਵੀ ਮੇਨ ਇਸ਼ੂ ਅਕਾਲੀ ਦਲ ਦੀ ਸਰਕਾਰ ਦੀ ਅਤੇ ਸ਼੍ਰੋਮਣੀ ਕਮੇਟੀ ਦੀ ਏਡੀ ਵੱਡੀ ਨਲਾਇਕੀ ਸੀ ਜਿਨ੍ਹਾਂ ਨੇ ਰਹਿੰਦੇ ਸਮਿਆਂ ਉਹ ਮਸਲਾ ਹੱਲ ਨਹੀਂ ਕੀਤਾ ਉਹਦੇ ਬਾਅਦ ਇਹਨਾਂ ਦੇ ਹੱਥ ਆ ਗਿਆ ਅਤੇ ਇਹਨਾਂ ਨੇ ਉੱਥੇ ਵਿਚਾਰੇ ਨੌਜਵਾਨ ਜਿਹੜੇ ਸੀਗੇ ਉਹ ਬਗੈਰ ਗੱਲ ਤੋਂ ਸ਼ਹੀਦ ਕਰਵਾ ਦਿੱਤੇ ਠੀਕ ਹੈ ਹੁਣ ਸ਼੍ਰੋਮਣੀ ਕਮੇਟੀ 'ਤੇ ਆ ਜਾਓ ਸ਼੍ਰੋਮਣੀ ਕਮੇਟੀ ਕਿਹੜੀ ਘੱਟ ਆ ਸ਼੍ਰੋਮਣੀ ਕਮੇਟੀ ਇੱਥੇ ਤਾਂ ਧਰਨਾ ਲਾਉਣ ਆ ਗਈ ਕਲਿਆਣ ਗੁਰਦੁਆਰਾ ਸਾਹਿਬ ਇੱਕ ਹੱਥ ਲਿਖਤ ਸਰੂਪ ਜਿਹੜਾ ਸੀਗਾ ਉਹ ਗੁੰਮ ਹੋਇਆ ਹੋਇਆ ਵਾ ਇੱਥੇ ਧਰਨਾ ਲਾਉਣ ਆ ਗਈ ਜਿੱਥੇ ਉੱਥੇ ਪਤਾ ਨਹੀਂ 328 ਆ 514 ਵਾਂ ਕਿ 594 ਆ ਪਤਾ ਹੀ ਨਹੀਂ ਅਜੇ ਤੱਕ ਉੱਥੇ ਖਾਨਾ ਪੂਰਤੀ ਕਰ ਰਹੇ ਹੋ ਕਿਤੇ ਨਾ ਕਿਤੇ ਟਵਾਣਾ ਸਾਹਿਬ ਸਿਆਸਤ ਤਾਂ ਹੋ ਰਹੀ ਆ ਪਰ ਗੱਲ ਆ ਜੇ ਇੱਕ ਧਿਰ ਕਰਦੀ ਆ ਤਾਂ ਸਾਨੂੰ ਸਮਝਣਾ ਚਾਹੀਦਾ ਹੁਣ ਗੱਲ ਕੀ ਪਰ ਮੰਗ ਇੱਕੋ ਹੀ ਸੀ ਤੁਹਾਡੀ ਗੱਲ ਵਿਚਾਲੇ ਇਹਨੂੰ ਕੰਟੀਨਿਊ ਕਰ ਦਿਓ ਮੰਗ ਇੱਕੋ ਹੀ ਸੀ ਕਿ 328 ਸਰੂਪਾਂ ਦੇ ਮਾਮਲੇ 'ਚ ਜ਼ਿੰਮੇਵਾਰ ਲੋਕਾਂ ਨੂੰ ਸਜ਼ਾ ਹੋਵੇ ਇਹ ਸਤਿਕਾਰ ਕਮੇਟੀ ਵਾਲੇ ਵੀ ਕਹਿੰਦੇ ਸੀ ਇਹ ਦਲ ਖਾਲਸਾ ਜਾਂ ਸਿਮਰਜੀਤ ਸਿੰਘ ਮਾਨ ਜਿਹੜੇ ਹੁਣ 17 ਸਤੰਬਰ ਨੂੰ ਧਰਨਾ ਲਾਉਣ ਜਾ ਰਹੇ ਨੇ ਇਹ ਮੰਗ ਉਹ ਵੀ ਰੱਖ ਰਹੇ ਨੇ ਪਰ ਇਹਨਾਂ ਦੇ ਵਿੱਚ ਦਫਾੜ ਕਿਉਂ ਪਿਆ ਕਿ ਇਹ ਧਿਰਾਂ ਜਿਹੜੀਆਂ ਵੱਖ ਹੋ ਗਈਆਂ ਜਿਨ੍ਹਾਂ ਨੇ ਮੋਰਚਾ ਆਪਣਾ ਅੱਗੇ ਪਾ ਦਿੱਤਾ ਕੀ ਇਹਨਾਂ ਨਾਲ ਉਹ ਵੀ ਰਜ਼ਾਮੰਦ ਨਹੀਂ ਕਮੀ ਸਤਿਕਾਰ ਕਮੇਟੀ 'ਚ ਆ ਜਾਂ ਇਹਨਾਂ 'ਚ ਟਵਾਣਾ ਸਾਹਿਬ ਨਹੀਂ ਸਾਰੇ ਸਿਆਸਤ ਕਰ ਰਹੇ ਆ ਸ਼੍ਰੋਮਣੀ ਕਮੇਟੀ ਦੇ ਉੱਪਰ ਜਿਹੜਾ ਕਾਬਜ ਦਲ ਬੈਠਾ ਉਹ ਵੀ ਉੱਥੇ ਸਿਆਸਤ ਕਰਾ ਰਿਹਾ ਸ਼੍ਰੋਮਣੀ ਕਮੇਟੀ ਦੇ ਥਰੂ ਤੇ ਜਿਹੜੀਆਂ ਇਹ ਧਿਰਾਂ ਸੀ ਇਹ ਵੀ ਉੱਥੇ ਸਿਆਸਤ ਕਰਨ ਗਈਆਂ ਨੇ ਸਤਕਾਰ ਕਿਸੇ ਦਾ ਨਹੀਂ ਭੁੱਲ ਜਾਂਦੇ ਐਸਜੀਪੀਸੀ ਦੀ ਇਲੈਕਸ਼ਨ ਲੜਨ ਲਈ ਬੈਕਗ੍ਰਾਉਂਡ ਤਿਆਰ ਹੋ ਰਹੀ ਬਸ ਉਹ ਤਿਆਰ ਹੋ ਰਹੀ ਕੋਈ ਜਥੇਦਾਰ ਬਣ ਲਈ ਹੁਣ ਇੱਕ ਗੱਲ ਮੈਂ ਤੁਹਾਨੂੰ ਬੜੀ ਸਪਸ਼ਟ ਕਰ ਦਿਆਂ ਜਿੰਨੀਆਂ ਇਹ ਜਥੇਬੰਦੀਆਂ ਉੱਥੇ ਬੈਠੀਆਂ ਨੇ ਮੰਗ ਕਿਹਦੇ ਤੋਂ ਕਰ ਰਹੇ ਹੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਹਨੂੰ ਮੰਨਦੇ ਹੋ ਜਗਤਾਰ ਸਿੰਘ ਹਵਾਰਾ ਨੂੰ ਤੇ ਫਿਰ ਭਾਈ ਗਿਆਨੀ ਹਰਪ੍ਰੀਤ ਸਿੰਘ ਤਾਂ ਐਕਟਿੰਗ ਜਥੇਦਾਰ ਉਹ ਤੋਂ ਕਾਹਦੀ ਆਸ ਰੱਖਦੇ ਹੋ ਉਹ ਤੋਂ ਆਸ ਹੀ ਨਾ ਰੱਖੋ ਟਵਾਣਾ ਸਾਹਿਬ ਮੈਂ 2015 ਦੇ ਵਿੱਚ ਜੇ ਸਵੇਲੇ ਚੱਬੇ ਦੀ ਧਰਤੀ 'ਤੇ ਸਰਬੱਤ ਖਾਲਸਾ ਹੋਣ ਲੱਗਾ ਸੀ ਮੈਂ ਗਲੋਬਲ ਪੰਜਾਬ ਚੈਨਲ ਦੇ ਉੱਤੇ ਬਹੁਤ ਠੋਕ ਕੇ ਕਿਹਾ ਸੀ ਕਿ ਗਲਤ ਕਰ ਰਹੇ ਹੋ ਕੱਲ੍ਹ ਨੂੰ ਅੱਜ ਤੁਸੀਂ ਚੱਬੇ ਦੀ ਧਰਤੀ 'ਤੇ ਲੈ ਗਏ ਹੋ ਕਰਨਾ ਅਤੇ ਅਕਾਲ ਤਖਤ ਸਾਹਿਬ 'ਤੇ ਕਰ ਲਓ ਚੱਬੇ ਦੀ ਧਰਤੀ 'ਤੇ ਕਰੋਗੇ ਤਾਂ ਇੱਕ ਦਿਨ ਇਹ ਨਾਗਪੁਰ ਵੀ ਹੋਏਗਾ ਲੇਕਿਨ ਇਹ ਨਹੀਂ ਮੰਨੇ ਅੱਜ ਕਿੱਥੇ ਨੇ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਤਾਂ ਅਲੱਗ ਹੋ ਗਏ ਉਹ ਤਾਂ ਚਲਾ ਗਿਆ ਉਹ ਤਾਂ SGPC ਹਰਿਆਣੇ ਦੀ ਉਹਨੂੰ ਪ੍ਰਧਾਨਗੀ ਮਿਲ ਗਈ ਉਹ ਛੱਡ ਗਿਆ ਉਹ ਕਹਿੰਦਾ ਮੈਂ ਸਰਬੱਤ ਖਾਲਸਾ ਨੂੰ ਅਸਤੀਫਾ ਦੇ ਦਿੱਤਾ ਭਾਈ ਸਰਬੱਤ ਖਾਲਸਾ ਕਿੱਥੇ ਆ ਸਰਬੱਤ ਖਾਲਸਾ ਦਾ ਕਰਤਾ ਧਰਤਾ ਕੌਣ ਸੀ ਉਹ ਤਾਂ ਦੱਸ ਦੇ ਉਹ ਨਹੀਂ ਦੱਸ ਰਿਹਾ ਮੰਡ ਜਿਹੜਾ ਉਹਨੇ ਆ ਕੇ ਉਹਨਾਂ ਨੇ ਨਾਲ ਚਾਰ ਸਿੰਘ ਹੋਰ ਲੈ ਕੇ ਤੇ ਉਹਨਾਂ ਨੇ ਉਹ ਗਿਆਨੀ ਇਕਬਾਲ ਸਿੰਘ ਨੂੰ ਪੰਥ ਸ਼ੇਖ ਦਿੱਤਾ ਠੀਕ ਹੈ ਅਜਨਾਲਾ ਸਾਹਿਬ ਅਲੱਗ ਅਜਨਾਲਾ ਸਾਹਿਬ ਅਲੱਗ ਆ ਡਫਲੀ ਬਾਜ਼ਾਰ ਹੈ ਉਹ ਕਹਿੰਦੇ ਆ ਕਿ ਸੰਤ ਜਰਨੈਲ ਸਿੰਘ ਪਿੰਡਰਾਲੇ 'ਚ ਜਿਉਂਦੇ ਆ ਉਹ ਇਹਨਾਂ ਕੌਮ ਨੂੰ ਗੁਬਰਾਹ ਕਰੀ ਜਾਂਦੇ ਉੱਧਰ ਜਗਤਾਰ ਸਿੰਘ ਹਵਾਰਾ ਨੇ ਇੱਕ 5 ਮੈਂਬਰੀ ਕਮੇਟੀ ਬਣਾਈ ਉਹ 5 ਮੈਂਬਰੀ ਕਮੇਟੀ ਤੋਂ 20 ਮੈਂਬਰੀ ਹੋ ਗਈ ਉਹ ਦਰਬਾਰ ਸਾਹਿਬ ਮੱਥਾ ਟੇਕਣ ਗਈ ਆ ਜਿਹੜੀ ਜਗਤਾਰ ਸਿੰਘ ਹਵਾਰਾ ਦੀ ਕਮੇਟੀ ਪ੍ਰੋਫੈਸਰ ਬਲਜਿੰਦਰ ਸਿੰਘ ਅਤੇ ਬਾਕੀ ਸਾਰੇ ਗਏ ਉਹਨਾਂ ਨੇ ਇਹ ਕਹਿਤਾ ਅਸੀਂ ਇਹਨਾਂ ਦੇ ਨਾਲ ਹਾਂ ਪਰ ਉਹ ਧਰਨੇ 'ਚ ਬੈਠੇ ਨਹੀਂ ਉਹ ਵੀ ਨਹੀਂ ਬੈਠੇ ਦਲ ਖਾਲਸਾ ਵੀ ਨਹੀਂ ਬੈਠਾ ਨਰਾਇਣ ਸਿੰਘ ਚੌੜਾ ਵੀ ਨਹੀਂ ਬੈਠਾ ਅਤੇ ਉਹਦੇ ਨਾਲ ਉਹ 7 ਜਥੇਬੰਦੀਆਂ ਸੀ ਵਿੱਚ ਸਿਮਰਨ ਸਿੰਘ ਮਾਨ ਦਾ ਅਕਾਲੀ ਦਲ ਉਹ ਵੀ ਨਹੀਂ ਬੈਠਾ ਮਤਲਬ ਕਿਤੇ ਨਾ ਕਿਤੇ ਜਿਹੜੀ ਆਉਣ ਵਾਲੀ ਇਲੈਕਸ਼ਨ ਆ ਉਹਨੂੰ ਮੁੱਖ ਰੱਖ ਕੇ ਹੁਣ ਕੀ ਸੀ ਗੱਲਬਾਤ ਹੋ ਸਕਦੀ ਆ ਗੱਲਬਾਤ ਅਕਾਲੀ ਦਲ ਡੈਮੋਕਰੇਟਿਕ ਨੇ ਕੀਤੀ ਆ ਬੀਰ ਦਵਿੰਦਰ ਸਿੰਘ ਗਿਆ ਸੇਵਾ ਸਿੰਘ ਸੇਖਵਾਂ ਗਿਆ ਉਹਨਾਂ ਨੇ ਕੀਤੀ ਆ ਲੌਂਗੋਵਾਲ ਦੇ ਉੱਤੇ ਘਰ ਬੈਠ ਕੇ ਉਹਨਾਂ ਨੇ ਗੱਲ ਕੀਤੀ ਆ ਉਹਨਾਂ ਨੇ ਕਿਹਾ ਕਿ ਸਾਨੂੰ ਟਾਈਮ ਦੇ ਦਿਓ ਕਹਿੰਦੇ ਟਾਈਮ ਲੈ ਲਾ ਪਰ ਇਹਦੇ ਉੱਤੇ ਘੱਟੋ ਘੱਟ ਕਾਰਵਾਈ ਹੋਵੇ ਉਹ ਵੀ ਵੀਡੀਓ ਸਾਹਮਣੇ ਆਈ ਆ ਹੁਣ ਗੱਲ ਤਾਂ ਇਹ ਆ ਗੱਲਬਾਤ ਹੋ ਸਕਦੀ ਟਵਾਣਾ ਸਾਹਿਬ ਮੈਂ ਤੁਹਾਨੂੰ ਇੱਥੇ ਇੱਕ ਯਾਦ ਕਰਾ ਦਿਆਂ ਕਿ ਜਿਹੜੇ ਚੰਦੋਵਾ ਸਾਹਿਬ ਰੋਜ਼ਾਨਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਚੜ੍ਹਦੇ ਆ ਉਹ ਜਿਹੜੇ ਸੀ ਉਹ ਚੰਦੋਵਾ ਸਾਹਿਬ ਕਿੱਥੇ ਜਾਂਦੇ ਸੀ ਅਤੇ ਕਿੱਦਾਂ ਦੁਬਾਰਾ ਡਰੈਕਲੀਨ ਹੋ ਕੇ ਆਉਂਦੇ ਸੀ ਮੈਂ ਹੁਣ ਉਹ ਬਿਆਨ ਨਹੀਂ ਕਰਨਾ ਚਾਹੁੰਦਾ ਪਰ ਇੱਕ ਸਮਾਂ ਐਸਾ ਆਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਜਿਹੜੇ ਕਾਲਜ ਚੱਲਦੇ ਉਹਦੇ 2 ਪ੍ਰਿੰਸੀਪਲ ਸੀ ਆਪਣੇ ਯੂਨੀਵਰਸਿਟੀ ਟਾਈਮ ਦੇ ਮਿੱਤਰ ਉਹ ਅਤੇ 2 ਮੈਨੂੰ ਐਡੀਸ਼ਨਲ ਸੈਕਟਰੀ ਮਿਲ ਗਏ ਮੈਂ ਉਹਨਾਂ ਨੂੰ ਬਿਠਾ ਕੇ ਜਦੋਂ ਇਹ ਗੱਲ ਸਮਝਾਈ ਮੈਂ ਕਿ ਆਹ ਘੱਟੋ ਘੱਟ ਆਪਾਂ ਆਹ ਤਾਂ ਕਰ ਸਕਦੇ ਹਾਂ ਹੌਲੀ ਹੌਲੀ ਟਵਾਣਾ ਸਾਹਿਬ ਉਹ ਕੀ ਹੋਇਆ ਅਬਜੈਕਟਿਵ 'ਚ ਪਾਸ ਹੋ ਗਿਆ ਹੁਣ ਜਿਹੜਾ ਚੰਦੋਵਾ ਸਾਹਿਬ ਰੋਜ਼ਾਨਾ ਉੱਥੇ ਚੜ੍ਹਦਾ ਹੈ ਉਹ ਕੀ ਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ ਰਿਕਮੈਂਡੇਸ਼ਨ 'ਤੇ ਜਿਹੜੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬਾਨ ਬਣੇ ਹੋਏ ਆ ਉਹ ਉਹਨਾਂ ਨੂੰ ਭੇਟਾ ਰਹਿਤ ਦਿੱਤੇ ਜਾਂਦੇ ਆ ਜੀ
ठीक है, घट्टो घट ये तो होया कि जेडे उत्ते वो भाई चतर सिंह जीवन सिंह वाले बैठे दा मारी जाते घट्टो घट वो रुजगार तो एक बंद हो गया, मतलब तुसी बैठो बैठ के कोई ना कोई रस्ता कढ़ो, रस्ता कढ़ के वह जेड़ा किसी कंडे ते ला लो। असी कौम का पहला नुकसान की किया, हाथ जे श्री साहब फड़ ली, किसी ने डांग फड़ ली, किसी ने नेजा फड़ लिया, इन्हां चीज़ां नाल असी पहला नुकसान कराए, उसे नाल असी कौम का फिर नुकसान कर चले हाँ। अपीलां किन्नियां होईयां, पूरा माझा आ जाए, अमृतसर आ जाए, खासकर अमृतसर शहर आ जाए, किन्ने 50 जने बैठे उत्ते, ठीक है। कारण की सीगा कि सत्कार कमेटी ने जिहड़ा सत्कार दे नां ते बेहद लोगों पर सख्तियां कीतियां, वो कारण है कि इन्हों सपोर्ट नहीं मिली। बिल्कुल, देखो जो तो किसी भी धर्म च कट्टरताई आएगी तो टवाणा साहब ढाडे नालों पब्लिक टुटेगी। सिमरनजीत सिंह मान का की होया, उहदे अकाली दल तो पिछे क्यों हटे, वो इको गल सी जिथे बैठते सी खालिस्तान जिंदाबाद, खालिस्तान जिंदाबाद। तुसी खालिस्तान की गल की है, श्री अकाल तख्त साहब के जथेदार ने फिर होमलैंड की गल कर दी, की अकालिया के डैमेज कंट्रोल करन दा सिलसिला जां ज्ञानी हरप्रीत सिंह वाकई खालिस्तान दे मुद्दे ते इसे तरह खड़दे रहणगे? नहीं नहीं, कोई किसी ने नहीं खड़ना, ये पहला भी बड़ी बार मंगा उठदियां रहियां ने, हवा नूं कैश करना। हाँ बिल्कुल बिल्कुल, पता की अकाली दल नूं डेंट इन्ने को पए होए सी कि वो डेंट जिहड़े सीगे वो सिद्धे कर दे, जथेदार साहब दी बल्ले बल्ले हो गई। हाँ बल्ले बिल्कुल, अकाल तख्त साहब दा जथेदार करी जांदा, जो पिछे मैसेज आउंदा बेचारा पढ़ी जांदा, उहदी मजबूरी आ, उह की करे। और ਉਹ ਇਹਦੇ 'ਚ ਬੱਲੇ ਬੱਲੇ ਉਹਦੀ ਇਹ ਵੀ ਹੋ ਰਹੀ ਹੋਏਗੀ ਕਿ ਬਹੁਤ ਵਧੀਆ ਜਥੇਦਾਰ ਆਇਆ, ਕਿਉਂਕਿ ਪਤਾ ਕੀ PhD ਪੜ੍ਹੇ ਲਿਖੇ, ਬਾਕੀ ਅਲੱਗ ਅਲੱਗ ਸਮੇਂ ਦੇ ਉੱਤੇ ਜਿਹੜੇ ਧਰਨੇ ਲੱਗਣੇ ਸੀ ਉਹਨਾਂ ਧਰਨਿਆਂ ਤੋਂ ਲੋਕਾਂ ਦਾ ਧਿਆਨ ਹਟਾਉਣ ਦੇ ਲਈ ਜਿਹੜਾ ਸੀਗਾ ਉਹ ਇਹ ਜਿਹੜਾ ਕਿਤੇ ਨਾ ਕਿਤੇ ਆ ਕੇ ਜਿਸ ਤਰ੍ਹਾਂ ਇੱਕ ਵਾਰੀ ਪਹਿਲਾਂ, ਦੂਸਰੀ ਵਾਰੀ ਹੁਣ, ਦੋ ਵਾਰੀ ਹੋ ਗਿਆ, ਪੰਜਾਬੀ ਦੇ ਮੁੱਦੇ 'ਤੇ ਵੀ ਆ ਗਿਆ, ਇਹਦੇ 'ਤੇ ਆ ਗਿਆ, ਸਿੱਖ ਸਟੂਡੈਂਟ ਫੈਡਰੇਸ਼ਨ ਭਾਵੇਂ ਕਿ ਕਾਲਜਾਂ ਸਕੂਲਾਂ ਕਾਲਜਾਂ 'ਚ ਕਿਤੇ ਵੀ ਰਹੀ ਨਹੀਂ ਅੱਜ ਦੀ ਡੇਟ ਦੇ ਵਿੱਚ, ਯੂਨੀਵਰਸਿਟੀ 'ਚ ਕਿਤੇ ਹੈ ਹੀ ਨਹੀਂ ਫੈਡਰੇਸ਼ਨ, 20 ਧੜੇ ਬਣੇ ਹੋਏ ਸੀਗੇ, ਔਰ ਫੈਡਰੇਸ਼ਨ ਦਾ ਪ੍ਰਧਾਨ ਦੀ ਉਮਰ ਕਿੰਨੀ ਆ, 65 ਸਾਲ, ਇਹ ਵੀ ਹੈਰਾਨਗੀ ਆ, 70 ਸਾਲ, ਹਾਂ 70 ਸਾਲ, ਇਸ ਤੋਂ ਥੱਲੇ ਵਾਲੇ ਕੋਈ ਨਹੀਂ। ਔਰ ਉਹ ਜਿਹੜੇ ਸੀ, ਚਾਹੇ ਉਹ ਤਲਵੰਡੀ ਸਾਬੋ ਸੀ ਚਾਹੇ ਪਟਿਆਲਾ ਸੀ, ਜਿੱਥੇ ਵੀ, ਵੈਸੇ ਤੁਸੀਂ ਇਸ ਖਾੜਕੂ ਸੰਘਰਸ਼ ਦੇ ਵਿੱਚ ਬੜਾ ਤਸ਼ੱਦਦ ਝੱਲਿਆ, ਇਹ ਜਿੰਨੇ ਫੈਡਰੇਸ਼ਨ ਫੈਡਰੂਸ਼ਨ ਦੇ ਪ੍ਰਧਾਨ ਪ੍ਰਧੂਨ ਨੇ, ਕੀ ਕਾਰਗੁਜ਼ਾਰੀ ਹੈ, ਹਾਸਾ ਆਉਂਦਾ ਜਾਂ ਕਿਵੇਂ, ਮਤਲਬ ਵਾਕਈ ਸਮਰਪਿਤ ਲੋਕ ਸੀਗੇ? ਨਹੀਂ ਮੈਨੂੰ ਤਾਂ ਹਾਸਾ ਹੀ ਆਉਂਦਾ, ਹਾਸੇ ਤੋਂ ਵੱਧ ਟਵਾਣਾ ਸਾਹਿਬ। ਕਈ ਖਾੜਕੂ ਵੀ ਪੁਰਾਣੇ ਬੜੇ ਆ ਰਹੇ ਨੇ ਕਿ ਖਾੜਕੂ ਨੇ ਐਂ ਕੀਤਾ ਐਂ ਕੀਤਾ, ਕਿੰਨੀ ਕੁ ਸੱਚਾਈ ਉਹਨਾਂ 'ਚ? ਵੈਸੇ ਸਬਜੈਕਟ ਵੱਡਾ। ਨਹੀਂ ਉਹ ਟਕੀਆਂ ਰਹਿਣ ਤੋਂ, ਪਤਾ ਕਿ ਮੈਂ ਬਹੁਤ ਕੁਛ ਲਿਖਿਆ, ਪਰ ਮੈਂ ਇੱਕ ਗੱਲ ਦੱਸ ਦਿਆਂ ਕਿ ਜਿਹੜਾ ਮੈਂ ਲਿਖਿਆ ਆਹ ਜਿਹੜਾ ਹੁਣ ਇਹਨਾਂ ਨੇ ਮੋਰਚਾ ਜਾ ਕੇ ਲਾਇਆ, ਇਹ ਮੈਨੂੰ ਘੱਟੋ ਘੱਟ 250 ਪੇਜ ਹੋਰ ਲਿਖਣ ਲਈ ਮਿਲ ਗਿਆ, ਠੀਕ ਹੈ। ਤਾਂ ਮੈਂ ਇੱਦਾਂ ਦੇ ਠੱਠੇ ਖੁਲਾਸੇ ਕਰੋਗੇ, ਮੈਂ ਪੋਤੜੇ ਇੱਦਾਂ ਦੇ ਫੋਲ ਜਾਣੇ ਆ ਕਿ ਜਿਸ ਤਰ੍ਹਾਂ ਸਿਮਰਜੀਤ ਸਿੰਘ ਮਾਨ ਨੇ ਨਾਨੇ ਲਈ ਆ ਕੇ ਮਾਫ਼ੀ ਮੰਗੀ ਸੀ, ਨਾਨੇ ਦੀਆਂ ਗਲਤੀਆਂ ਲਈ ਮੰਗੀ ਸੀ, ਇਹਨਾਂ ਦੀ ਵੀ ਸ਼ਾਇਦ ਅਗਲੀ ਪੀੜ੍ਹੀ ਜਾਂ ਇਹ ਖੁਦ ਹੀ ਮਾਫ਼ੀਆਂ ਮੰਗਣ, ਮੈਂ ਇੱਦਾਂ ਦਾ ਇਹਨਾਂ ਦਾ ਕੰਮ ਕਰ ਦੇਣਾ ਕਿ ਭਾਈ ਆਹ ਤੁਹਾਡੇ ਕਾਰਨਾਮੇ ਸੀ, ਆਹ ਕੁਛ ਸੀ, ਤੁਹਾਡੀ ਲੈਂਗੁਏਜ ਕੀ ਸੀ, ਤੁਸੀਂ ਉੱਥੇ ਕੀ ਕੁਛ ਕਰਨ ਗਏ, ਕਿਹੜੀ ਜਗ੍ਹਾ 'ਤੇ ਮੋਰਚਾ ਲੱਗ ਸਕਦਾ, ਕਿੱਥੇ ਧਰਨਾ ਦਿੱਤਾ ਜਾ ਸਕਦਾ, ਤੁਹਾਨੂੰ ਪਤਾ ਹੀ ਨਹੀਂ ਕਿ ਇਹ ਪਵਿੱਤਰ ਥਾਵਾਂ ਨੇ, ਇਹ ਧਰਨਿਆਂ ਦੇ ਲਈ ਨਹੀਂ ਬਣੀਆਂ, ਇਹ ਇੱਥੇ ਸਿਰ ਨਵਾਉਣ ਦੇ ਲਈ ਬਣੀਆਂ ਹੋਈਆਂ ਨੇ, ਇੱਥੇ ਪੂਰੀ ਕੌਮ ਦੇ, ਇੱਥੇ ਸ਼ਹੀਦਾਂ ਦੇ ਸਿਰ ਜਿਹੜੇ ਆ ਉਹ ਦਿੱਤੇ ਹੋਏ ਨੇ, ਜਿਹਦੇ 'ਤੇ ਇਹ ਬਚੀ ਹੋਈ ਆ ਕੌਮ ਜਿਹੜੀ ਆ, ਅਤੇ ਤੁਸੀਂ ਉੱਥੇ ਜਾ ਕੇ ਧਰਨਿਆਂ 'ਤੇ ਬੈਠ ਗਏ, ਕੋਈ ਗੱਲ ਨਹੀਂ, ਇਹਨਾਂ ਦੇ ਲਈ ਮੈਂ ਕਲਮ ਚੱਕੀ। ਜਿਹੜਾ ਇਹ ਸਤਿਕਾਰ ਕਮੇਟੀ ਬਨਾਮ ਟਾਸਕ ਫੋਰਸ ਵਾਲਾ ਸਿਲਸਿਲਾ ਚੱਲਿਆ, SCPC ਨੇ ਬਦ ਸਲੂਕੀ ਦੀ ਮਾਫ਼ੀ ਵੀ ਮੰਗ ਲਈ, ਇਹਦਾ ਮਤਲਬ ਉਹਨਾਂ ਨੇ ਮੰਨਿਆ ਤਾਂ ਹੈ ਕਿ ਗਲਤੀ ਉਹਨਾਂ ਵੱਲੋਂ ਹੋਈ ਹੈ, ਸ਼ੁਰੂਆਤ ਜਾਂ ਕੁਛ ਵੀ, ਭਾਵੇਂ ਨਿਹੰਗ ਸਿੰਘ ਦਾ ਤਲਵਾਰ ਕੱਢਣਾ ਵੀ ਜਾਇਜ਼ ਨਹੀਂ ਸੀਗਾ, ਪਰ ਉਹ ਚੀਜ਼ ਵੀਡੀਓ 'ਚ ਨਹੀਂ ਆਈ ਹੈ, ਜਿਸ ਕਰਕੇ ਲੋਕਾਂ ਨੂੰ ਇਹ ਜਸਟੀਫਾਈ ਨਹੀਂ ਹੁੰਦਾ। ਦੂਸਰਾ, ਹੁਣ ਜਿਸ ਤਰ੍ਹਾਂ ਦਲ ਖਾਲਸਾ ਜਾਂ ਮਾਨ ਅਕਾਲੀ ਦਲ ਸਿਮਰਜੀਤ ਸਿੰਘ ਮਾਨ ਸਾਹਿਬ ਹੋਰਾਂ ਵੱਲੋਂ 17 ਸਤੰਬਰ ਨੂੰ ਇਹ ਸਿਲਸਿਲਾ ਚੱਲ ਰਿਹਾ, ਇਹ ਚੀਜ਼ਾਂ ਅਕਾਲੀ ਦਲ ਨੂੰ ਕਿੰਨਾ ਕੁ ਡੈਂਟ ਪਾਉਣਗੀਆਂ ਜੇ ਉਹ ਕਾਰਵਾਈ ਨਹੀਂ ਕਰਦੇ ਦੋਸ਼ੀਆਂ 'ਤੇ ਜਿਨ੍ਹਾਂ ਨੇ ਸਰੂਪ ਲਾਪਤਾ ਕੀਤੇ? ਟਵਾਣਾ ਸਾਹਿਬ, ਪਤਾ ਗੱਲ ਕੀ ਆ, ਜੇ ਜਿੱਥੋਂ ਤੱਕ SGPC ਦੇ ਸਿਸਟਮ ਦੀ ਗੱਲ ਕਰਾਂ ਤਾਂ ਸਿਸਟਮ ਇੰਨਾ ਕੁ ਕਰਪਟ ਆ ਕਿ ਜਿਹਦੀ ਗੱਲ ਨਹੀਂ ਕੀਤੀ ਜਾ ਸਕਦੀ, ਕਿਉਂਕਿ ਮੈਂ ਧੁਰ ਅੰਦਰ ਤੱਕ ਦੇਖਿਆ, ਧੁਰ ਅੰਦਰ ਤੱਕ ਦੇਖਿਆ, ਕਈ ਵਾਰੀ ਕੰਨ ਪਕੜ ਲਈਦੇ ਆ, ਅੱਖਾਂ ਬੰਦ ਕਰ ਲਈਦੀਆਂ ਕਿ ਅਸੀਂ ਇਹ ਪ੍ਰਬੰਧਕ ਲਾਏ ਆ, ਪਰ ਹੁਣ ਕਮੀਆਂ ਕਿੱਥੇ ਨੇ? ਕਮੀਆਂ ਇਹ ਜਿਹੜੀਆਂ ਕਮੇਟੀਆਂ ਫਿਰ ਰਹੀਆਂ ਨੇ, ਰੁਜ਼ਗਾਰ ਕਮੇਟੀਆਂ, ਇਹਨਾਂ ਦਾ ਕਸੂਰ ਆ, ਜਿਹੜੀਆਂ ਸਿੱਖ ਜਥੇਬੰਦੀਆਂ ਫਿਰ ਰਹੀਆਂ ਉਹਨਾਂ ਦਾ ਕਸੂਰ ਆ, ਉਹਦੇ ਬਾਅਦ ਮਾਨ ਸਾਹਿਬ ਦਾ ਵੀ ਕਸੂਰ ਆ। ਭਾਈ ਤੁਸੀਂ ਖਾਲਿਸਤਾਨ ਖਾਲਿਸਤਾਨ ਕਰੀ ਗਏ, ਤੁਸੀਂ ਸਿੱਖਾਂ ਨਾਲੋਂ ਆਪਣੇ ਆਪ ਨੂੰ ਤੋੜ ਲਿਆ, ਤੁਸੀਂ SGPC ਹੀ ਘੱਟੋ ਘੱਟ ਜਿਹੜੀ ਸੀ ਉਹਨੂੰ ਚਲਾ ਲੈਂਦੇ, ਠੀਕ ਆ, ਕੌਮ ਨੂੰ ਨਵੀਂ ਦਿਸ਼ਾ ਮਿਲ ਜਾਂਦੀ। ਹੁਣ ਅਸੀਂ ਉੱਥੇ ਧਰਨੇ ਲਾਉਣ ਦੀ ਤਾਂ ਗੱਲ ਕਰ ਲਈ, ਟਵਾਣਾ ਸਾਹਿਬ ਸਾਨੂੰ ਇਹ ਚਾਹੀਦਾ ਸੀ
ਘੱਟੋ ਘੱਟ ਅਸੀਂ ਜਦੋਂ ਇਲੈਕਸ਼ਨ ਆਉਂਦੀ ਆ ਉਦੋਂ ਸਾਡੇ 40 ਚੁੱਲ੍ਹੇ ਹੋ ਜਾਂਦੇ ਆ ਉਹਨਾਂ ਦਾ ਦਾਅ ਫੇਰ ਲੱਗ ਜਾਂਦਾ ਉਹ ਫੇਰ ਜਿੱਤ ਕੇ ਹੁਣ ਵੀ ਇਹੀ ਹੋਇਆ ਦੇਖੋ ਮੰਗ ਇੱਕ ਹੈ ਧਿਰਾਂ ਚਾਰ ਪੰਜ ਹੋ ਗਈਆਂ ਅਕਾਲੀ ਦਲ ਨੇ ਭਾਰੂ ਪੈਣਾ ਹੀ ਪੈਣਾ ਚੌਧਰੀ ਆ ਗਏ ਚੌਧਰੀ ਮੇਰੇ ਵਰਗੇ ਉਹ ਆ ਗਏ ਜਿਹਦੇ ਨਾਲ ਘਰ ਦੇ ਵੀ ਉਹਦੇ ਨਾਲ ਨਹੀਂ ਗਏ ਵੱਡੀ ਸਮੱਸਿਆ ਤੇ ਖੜੀ ਹੋ ਗਈ 3 ਫੁੱਟ ਦੀ ਸ੍ਰੀ ਸਾਹਿਬ ਚੱਕੀ ਘਰ ਦੇ ਤੇਰੇ ਨਾਲ ਨਹੀਂ ਕੀ ਕਰੇਗਾ ਤੈਨੂੰ ਕੌਣ ਲੀਡਰ ਮੰਨੂਗਾ ਇਹ ਪ੍ਰੋਬਲਮਾਂ ਖੜ ਗਈਆਂ ਹੱਥ 'ਚ ਡਾਂਗ ਫੜੀ ਹੋਈ ਆ ਲੋਕ ਕਹਿੰਦੇ ਇਹ ਕੀ ਆ ਇਹ ਡਾਂਗ ਆ ਕਿਹੜਾ ਕਲਚਰ ਆ ਡਾਂਗ ਡਾਂਗ ਦਾ ਜੱਟਾਂ ਦਾ ਕਲਚਰ ਸੀਗਾ ਭਾਈ ਚਾਦਰਾ ਬੰਨ ਲਿਆ ਤੇ ਮੋਢੇ ਤੇ ਡਾਂਗ ਰੱਖ ਲਈ ਖੇਤਾਂ ਨੂੰ ਤੁਰ ਪਿਆ ਉਹਨਾਂ ਦੀ ਮੱਝਾਂ ਮੁੱਝਾਂ ਜਾਂ ਡੰਗਰਾਂ ਵਾਸਤੇ ਹਾਂ ਤੇ ਫਿਰ ਉੱਥੇ ਜਿੱਥੇ ਗਏ ਆ ਦੂਸਰਾ ਕੀ ਕਹਿੰਦੇ ਹੁੰਦੇ ਆ ਮੰਜੀ ਸਾਹਿਬ ਆਲਦਵਾਨ ਮੱਝਾਂ ਚਾਰਨ ਤੇ ਨਹੀਂ ਗਏ ਹੈ ਉੱਥੇ ਕਾਹਦੇ ਵਾਸਤੇ ਡਾਂਗਾਂ ਚੱਕੀਆਂ ਭਾਈ ਘੱਟੋ ਘੱਟ ਕੋਈ ਨਾ ਕੋਈ ਮਰਿਆਦਾ ਜਿਹੜੀ ਉਹਨੂੰ ਕਾਇਮ ਰਹਿਣ ਦਿਓ ਮਰਿਆਦਾ ਤੋਂ ਬਾਹਰ ਜਾਓਗੇ ਤਾਂ ਇਹੀ ਪਰ ਖਾਲਸਾ ਤਾਂ ਕਹਿੰਦਾ ਸਾਡੇ ਹਥਿਆਰ ਨੇ ਕੋਈ ਹਥਿਆਰ ਨਹੀਂ ਗਏ ਮੈਂ ਤੁਹਾਨੂੰ ਦੱਸ ਦਿੱਤਾ ਕਿ SGPC ਨੇ ਵੱਖਰੀ ਗੱਲ ਆ ਮਾਫੀ ਮੰਗ ਲਈ ਆ ਪਰ ਸਾਨੂੰ ਉੱਥੇ ਜਾ ਕੇ ਕੁਛ ਨਹੀਂ ਸੀ ਕਰਨਾ ਚਾਹੀਦਾ ਕਿਤੇ ਨਾ ਕਿਤੇ ਬੈਠ ਕੇ ਗੱਲਬਾਤ ਹੁਣ ਇਹ ਕਹਿੰਦੇ ਜੀ ਪਹਿਲਾਂ ਕੀ ਰੱਖਿਆ ਅਸੀਂ ਗੱਲਬਾਤ ਨਹੀਂ ਕਰਾਂਗੇ ਬਾਹਰ ਆ ਕੇ ਇੱਥੇ ਸੰਗਤ 'ਚ ਗੱਲ ਹੋਵੇ ਮੁੜ ਕੇ 7 ਮੈਂਬਰ ਅੰਦਰ ਵੀ ਚਲੇ ਗਏ ਠੀਕ ਆ ਫਿਰ ਆ ਕੇ ਇੱਕ ਨੇ ਮੰਗਾਂ ਪਾੜਤੀਆਂ ਜੀ ਖੈਰ ਤੁਹਾਨੂੰ ਕੀ ਲੱਗਦਾ ਅਕਾਲੀ ਦਲ ਦਾ ਕਿੰਨਾ ਕੁ ਨੁਕਸਾਨ ਇਸ ਦੇ ਨਾਲ SGPC ਦਾ ਹੋਏਗਾ ਜੋ ਇਹ ਘਟਨਾਕ੍ਰਮ ਘਟ ਰਿਹਾ ਹੈ ਟਵਾਣਾ ਸਾਹਿਬ ਗੱਲ ਇਹ ਆ ਜੇ ਤਾਂ ਦਿੱਲੀ ਕਮੇਟੀ ਦੀ ਪਹਿਲਾਂ ਚੋਣ ਹੋਵੇ ਜਿਹੜੀ ਕਿ ਬਾਦਲਾਂ ਦੇ ਹੱਥ 'ਚੋਂ ਨਿਕਲ ਜਾਣੀ ਆ ਇਹ ਗੱਲ ਸਪਸ਼ਟ ਆ ਉਹਦੇ ਬਾਅਦ ਦੂਸਰੀ ਗੱਲ ਇਹ ਆ ਕਿ ਜਦੋਂ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੀ ਇਲੈਕਸ਼ਨ ਜਿਹੜੀ ਆ ਨਵੰਬਰ ਤੋਂ ਪਹਿਲਾਂ ਡਿਊ ਆ 2021 'ਚ ਕਿਉਂਕਿ 16 'ਚ ਇਹਨਾਂ ਨੇ ਕੰਮਕਾਜ ਸਾਂਭਿਆ ਸੀ ਤੇ 21 ਇਹਦੀ ਬਣਦੀ ਆ ਅਗਸਤ 'ਚ ਹੋ ਸਕਦੀ ਆ ਜੇ ਉਹ ਇਲੈਕਸ਼ਨ ਹੁੰਦੀ ਆ ਤੇ ਉਸ ਇਲੈਕਸ਼ਨ 'ਚ ਕਾਂਗਰਸ ਖਾਸ ਕਰਕੇ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਰਵਿੰਦਰ ਸਿੰਘ ਤੇ ਭਾਈ ਰਣਜੀਤ ਸਿੰਘ ਅਕਾਲ ਤਖਤ ਸਾਹਿਬ ਦਾ ਸਾਬਕਾ ਜਾਇਦਾਰ ਉਹ ਲੱਗੇ ਹੋਏ ਆ ਜੇਕਰ ਭਾਈ ਰਣਜੀਤ ਸਿੰਘ ਨੂੰ ਉਹਨਾਂ ਨੇ ਮੋਹਰੀ ਲਾ ਕੇ ਰੱਖਿਆ ਢੀਂਡਸਾ ਧੜਾ ਆ ਗਿਆ ਉੱਧਰੋਂ ਬ੍ਰਹਮਪੁਰੇ ਹੁਣੀ ਆ ਗਿਆ ਇਹ ਰਲ ਕੇ ਚੱਲ ਗਏ ਵੱਖਰੀ ਗੱਲ ਆ ਅਦਰਵਾਈਜ਼ ਕੁਛ ਨਹੀਂ ਬਣਨਾ ਕਿਉਂਕਿ ਸਿਮਰਨਜੀਤ ਸਿੰਘ ਮਾਨ ਦਾ ਧੜਾ ਅਲੱਗ ਡਫਲੀ ਵੀ ਜਾਊਗਾ ਦਲ ਖਾਲਸਾ ਉਹਦੇ ਨਾਲ ਪਹਾੜੇ ਮਿਲ ਜੇ ਇਹ ਜਿਹੜੀਆਂ ਜਥੇਬੰਦੀਆਂ ਇਹ ਆਪੋ ਆਪਣੇ ਖੜੇ ਕਰ ਦੇਣਗੇ ਕੋਈ 500 ਵੋਟ ਲੈ ਜੂ ਕੋਈ 700 ਲੈ ਜੂਗਾ ਉਹ ਜਿਹੜੇ ਨੇ 7000 ਲਈ ਉਹ ਆਪੇ ਜਿੱਤ ਜੂਗਾ ਆਹ ਹਾਲਤ ਬਣੇਗੀ ਮਤਲਬ ਸਿੱਖਾਂ ਦੀ ਆਪਸੀ ਫੁੱਟ ਦਾ ਫਾਇਦਾ ਸਿੱਖਾਂ ਦੇ ਦੁਸ਼ਮਣ ਕਹੇ ਜਾਂਦੇ ਲੋਕ ਅਕਸਰ ਉਠਾਉਂਦੇ ਨੇ ਸੁਮੇਰ ਸਿੰਘ ਸੈਣੀ ਬਲਵੰਤ ਸਿੰਘ ਮੁਲਤਾਨੀ ਕੇਸ ਦੇ ਵਿੱਚੋਂ ਰਾਹਤ ਲੈ ਗਿਆ 15 ਦਿਨ ਦੀ ਇਹ ਜਿਹੜਾ ਲੱਗਦਾ ਸੀ ਕਿ ਹੋਏਗਾ ਹੀ ਰਾਹਤ ਮਿਲੇਗੀ ਸੈਣੀ 'ਤੇ ਕੋਈ ਗਾਜ ਨਹੀਂ ਡਿੱਗੇਗੀ ਇਹ ਕੇਸ ਵੀ ਮੇਰਾ ਖਿਆਲ ਹੈ ਕੈਪਟਨ ਸਾਹਿਬ ਲੰਮਾ ਸਮਾਂ ਇਸ ਨੂੰ 2022 ਤੱਕ ਕੈਸ਼ ਕਰਦੇ ਜਾਣਗੇ ਕੀ ਲੱਗਦਾ ਸੈਣੀ ਦਾ ਇਹ ਕੇਸ ਟਵਾਣਾ ਸਾਹਿਬ ਜਿਹੜਾ ਇੰਜਣ ਨਾ ਬਗੈਰ ਤੇਲ ਤੋਂ ਚਲਾ ਦੀ ਉਹਦੀ ਦੀ ਕਰੈਂਕ ਅਤੇ ਉਹਦਾ ਪਿਸਟਮ ਅਤੇ ਉਹਦੀਆਂ ਨਿਊਜ਼ਲ ਅਤੇ ਪਲੰਜਰ ਸਾਰਾ ਕੁਛ ਜਿਹੜਾ ਉਹ ਬਰਬਾਦ ਹੋ ਜਾਂਦਾ ਹੁਣ ਕੈਪਟਨ ਸਾਹਿਬ ਬਗੈਰ ਤੇਲ ਤੋਂ ਸਾਰਾ ਕੁਛ ਚਲਾਉਣਾ ਚਾਹੁੰਦੇ ਆ ਇਹ ਲੰਬਾ ਸਮਾਂ ਨਹੀਂ ਚੱਲਣਾ ਕੈਪਟਨ ਸਾਹਿਬ ਨੂੰ ਇਹ ਨਹੀਂ ਸੀ ਪਤਾ ਜਦੋਂ ਤੁਹਾਡੀ ਸਟੇਟ ਦੀ ਜਿਹੜੀ ਸਿਕਿਉਰਿਟੀ ਸੀ ਉਹਨੇ ਪਹਿਲਾਂ ਕੁਰਸ਼ੇਤਰ ਤੋਂ ਵਾਪਸ ਕੀਤੀ ਮੁੜ ਕੇ ਦਿੱਲੀਓਂ ਜਾ ਕੇ ਕੀਤੀ ਤੁਹਾਡੀ ਕਿੱਥੇ ਸੀ ਫੋਰਸ ਉੱਦਾਂ ਤੁਹਾਡਾ DGP ਕਿੱਥੇ ਸੀ ਤੁਹਾਡੀ ਇੰਟੈਲੀਜੈਂਸ ਕਿੱਥੇ ਸੀ ਇਹ DGP ਇੰਟੈਲੀਜੈਂਸ ਤੁਹਾਡਾ ਵੱਖਰਾ ਲਾਇਆ ਹੋਇਆ ਜੇ ਤੁਹਾਨੂੰ ਪਤਾ ਹੀ ਨਹੀਂ ਸੀ ਮਤਲਬ ਸੁਮੇਰ ਸੈਣੀ ਰਲ ਮਿਲ ਕੇ ਗੇਮ ਖੇਡ ਰਹੇ ਆ ਸੁਮੇਰ ਸੈਣੀ ਨੂੰ ਪਹਿਲਾਂ ਪਤਾ ਸੀ ਕਿ ਮੇਰੀ ਬੇਲ ਐਪਲੀਕੇਸ਼ਨ ਸੈਸ਼ਨ ਕੋਰਟ ਤੋਂ ਰਿਜੈਕਟ ਹੋਣੀ ਆ ਉਹ ਪਹਿਲਾਂ ਨਿਕਲ ਗਿਆ ਤੁਹਾਡੀ ਸਿਕਿਉਰਿਟੀ ਉਹ ਇੱਕ ਇੱਕ ਕਰਕੇ ਵਾਪਸ ਕਰ ਰਿਹਾ ਤੁਹਾਨੂੰ ਇੰਨਾ ਪਤਾ ਹੀ ਨਹੀਂ ਕਿ ਕੋਈ ਕਿੱਥੇ ਜਾ ਰਿਹਾ ਜੇ ਤੁਸੀਂ ਉਹਦੀ ਨਿਗਰਾਨੀ ਠੀਕ ਹੈ ਸਿਕਿਉਰਿਟੀ ਵਾਪਸ ਕਰਤੀ ਤੁਸੀਂ ਸਿਵਲ 'ਚ ਆਸੇ ਪਾਸੇ ਛੱਡ ਦਿਓ ਕਿ ਉੱਥੋਂ ਕਿੱਥੇ ਨਿਕਲ ਰਿਹਾ ਉਹਦਾ ਪਿੱਛਾ ਕਰ ਲਓ ਘੱਟੋ ਘੱਟ ਪਤਾ ਤਾਂ ਹੋਵੇ ਤੁਸੀਂ ਨਹੀਂ ਕਰ ਸਕੇ ਕਿਤੇ ਨਾ ਕਿਤੇ ਸੈਣੀ ਕੋਲ ਵੀ ਬਹੁਤ ਵੱਡੇ ਰਾਜ ਨੇ ਇਹਨਾਂ ਲੋਕਾਂ ਦੇ ਜਿਹੜਾ ਸਿਟੀ ਸੈਂਟਰ ਘੁਟਾਲੇ ਦੇ ਵਿੱਚ ਉਹ ਪਾਰਟੀ ਬਣਿਆ ਧਿਰ ਬਣਿਆ ਇਸ ਤੋਂ ਬਿਨਾਂ ਹੋਰ ਵੀ ਬਹੁਤ ਵੱਡੇ ਰਾਜ ਨੇ ਉਹ ਵੀ ਲੰਮੀ ਗੇਮ ਖੇਡੇਗਾ ਬਾਕੀ ਪੁਲਿਸ ਫੋਰਸ ਦੇ ਵਿੱਚ ਦੇਖੋ KPS ਗਿੱਲ ਦਾ ਜਿਹੜਾ ਰੂਪਨ ਦਿਓਲ ਬਜਾਜ ਜਾਂ ਹੋਰ ਮਾਮਲਿਆਂ 'ਚ ਕਿਰਦਾਰ ਹੋਰ ਤਰ੍ਹਾਂ ਦਾ ਸੀ ਸੈਣੀ ਦੇ ਕਈ ਗੱਲੋਂ ਕਿਰਦਾਰ ਕਈ ਖਾਸ ਨੇ ਜਿਨ੍ਹਾਂ ਨੂੰ ਪੁਲਿਸ ਵੀ ਐਪਰੀਸ਼ੀਏਟ ਕਰਦੀ ਹੈ ਕਿ ਉਹ ਪੁਲਿਸ ਦੀ ਰਿਸਪੈਕਟ ਬਹੁਤ ਕਰਦਾ ਸੀ ਕੋਈ ਵਿਮਨ ਜਾਂ ਹੋਰ ਇਸ ਤਰ੍ਹਾਂ ਦੇ ਵੀ ਕੇਸ ਉਸ 'ਤੇ ਨਹੀਂ ਸੀਗੇ ਜਿਵੇਂ KPS ਗੱਲ 'ਤੇ ਸੀਗੇ ਸੋ ਉਹ ਸੈਣੀ ਦੀਆਂ ਕਈ ਚੀਜ਼ਾਂ ਗੁੱਡਵਿਲ ਉਹ ਪੁਲਿਸ ਦੇ ਵਿੱਚ ਹੈ ਜਿਹੜੀ ਉਹ ਉਹਨੂੰ ਰਾਸ ਵੀ ਆ ਰਹੀ ਹੈ ਹਿੰਦੂ ਲੋਬੀ 'ਚ ਵੀ ਰਾਸ ਆ ਰਹੀ ਹੈ ਸਿੱਖਾਂ 'ਚ ਵੀ ਰਾਸ ਆ ਰਹੀ ਹੈ ਮੈਂ ਉਸੇ 'ਤੇ ਆਉਣ ਲੱਗਾ ਹੁਣ ਦੇਖੋ ਕੀ ਹੈ ਕੁਠਾਲਾ ਪਿੰਡ ਹੈ ਟਾਂਡੇ ਦੇ ਕੋਲੇ ਉੱਥੇ ਉਹਦਾ ਦਾਦਾ ਤੇ ਪੜਦਾਦਾ ਰਹਿੰਦੇ ਸੀ ਦਲ ਖਾਲਸਾ ਨੇ ਉੱਥੇ ਪੋਸਟਰ ਲਾ ਦਿੱਤੇ ਸਿੱਟ ਜਿਹੜੀ ਸੀਗੀ ਉਹ ਉੱਥੇ ਰੇਡ ਕਰਨ ਚਲੀ ਗਈ ਉਹ ਭਲੇ ਮਾਨਸੋ ਤੇ ਉੱਥੇ ਪਿਛਲੇ 70 ਸਾਲਾਂ ਤੋਂ ਗਏ ਹੀ ਨਹੀਂ ਜਿਹੜਾ ਹੁਸ਼ਿਆਰਪੁਰ ਜੱਦੀ ਪਿੰਡ ਆ ਉੱਥੇ ਚਲ ਗਿਆ ਉੱਥੇ ਉਹ ਪੈਦਾ ਹੀ ਨਹੀਂ ਹੋਇਆ ਉਹ ਤਾਂ ਪੈਦਾ ਹੀ ਜਲੰਧਰ ਹੋਇਆ ਦੂਸਰੀ ਗੱਲ ਆ ਕਿ ਜਲੰਧਰ ਜਿੱਥੇ ਉਹ ਪੈਦਾ ਹੋਇਆ ਉੱਥੇ ਤੁਹਾਡੀ ਸਿੱਟ ਜਿਹੜੀ ਉਹ ਗਈ ਨਹੀਂ ਠੀਕ ਹੈ ਅਗਲੀ ਗੱਲ ਤੁਸੀਂ ਉਹਦੇ ਘਰ ਵਾਲੀ ਨੂੰ ਪੁੱਛ ਲਓ ਉਹਦੀ ਕੁੜੀ ਨੂੰ ਪੁੱਛ ਲਓ ਉਹਦਾ ਭਰਾ IAS ਅਫਸਰ ਆ ਉਹਨੂੰ ਪੁੱਛ ਸਕਦੇ ਸੀ
ਤੁਸੀਂ ਉੱਥੋਂ ਤੱਕ ਪਹੁੰਚੇ ਨਹੀਂ। ਜਿਹੜੇ ਖੰਡਰ ਸੀ ਉਹਨਾਂ ਖੰਡਰਾਂ 'ਚ ਫਿਰਦੇ ਆ, ਖੰਡਰਾਂ 'ਚ ਬੈਠਣਾ ਸੀ ਉਹਨੇ ਜਾ ਕੇ, ਉਹ ਤਾਂ ਟਾਈਮ ਟਪਾ ਰਿਹਾ। ਵੈਸੇ ਕੈਸ਼ ਕੀਤਾ ਜਾ ਰਿਹਾ ਸੈਣੀ ਦੇ ਮਾਮਲੇ ਨੂੰ ਸਰਕਾਰਾਂ ਵੱਲੋਂ, ਜਾਣ ਬੁੱਝ ਕੇ ਹੋ ਰਿਹਾ। ਟਵਾਣਾ ਸਾਹਿਬ, ਮੈਂ ਪਹਿਲੇ ਦਿਨ ਜਿਸ ਦਿਨ ਇੱਥੇ ਪ੍ਰੋਗਰਾਮ ਪਹਿਲੇ ਦਿਨ ਪਰਚਾ ਦਰਜ ਹੋਇਆ ਸੀ, ਮੈਂ ਉਸ ਦਿਨ ਕਿਹਾ ਸੀ ਸੈਣੀ ਦਾ ਕੁਛ ਨਹੀਂ ਵਿਗੜਨਾ, ਔਰ ਉਹ ਨਹੀਂ ਵਿਗੜਿਆ। ਹੁਣ ਗੱਲ ਤੇ ਆ ਕਿ ਪ੍ਰਦੀਪ ਵਿਰਕ ਕੌਣ ਆ? ਪ੍ਰਦੀਪ ਵਿਰਕ ਸਰਬਦੀਪ ਸਿੰਘ ਵਿਰਕ DGP ਦਾ ਮੁੰਡਾ ਹੈ, ਠੀਕ ਆ, ਔਰ ਇਹ IPS ਅਫਸਰ ਭਰਤੀ ਹੋਇਆ ਸੀ। ਉੱਥੋਂ ਇਹਨੇ IPS ਛੱਡੀ ਕਿਉਂ? ਸਿਰਫ ਇਸ ਕਰਕੇ ਛੱਡੀ, ਜਦੋਂ ਇਹਦੇ ਪਿਓ ਨੂੰ, ਇਹਦਾ ਪਿਓ ਪੰਜਾਬ ਦਾ DGP ਹੁੰਦਿਆਂ ਜਾ ਕੇ ਮਹਾਰਾਸ਼ਟਰ 'ਚ ਜੁਆਇਨ ਕਰ ਲਿਆ ਸੀ, ਅਤੇ ਮਹਾਰਾਸ਼ਟਰ ਭਵਨ ਦਿੱਲੀ ਤੋਂ ਸੁਮੇਧ ਸੈਣੀ ਚੱਕ ਕੇ ਲੈ ਆਇਆ ਸੀ। ਉਹਦੇ ਰੋਜ਼ 'ਚ ਇਹਨੇ IPS ਛੱਡਤੀ, ਆ ਕੇ ਵਕਾਲਤ ਕਰਨ ਲੱਗ ਗਿਆ। ਔਰ ਸਰਬਦੀਪ ਵਿਰਕ ਨੇ ਕਿੱਦਾਂ ਕੈਟਾਂ ਦੀ ਫੌਜ ਭਰਤੀ ਕੀਤੀ ਸੀ ਆਪਾਂ ਨੂੰ ਪਤਾ, ਜਿਹਨਾਂ 'ਚ ਹੁਸ਼ਿਆਰਪੁਰ ਵਾਲਾ ਸੁਖਵਿੰਦਰ ਸੁੱਖੀ ਉਰਫ ਸੁਰਿੰਦਰਪਾਲ ਸਿੰਘ ਕਾਹਲੋਂ, ਆਪਾਂ ਨੂੰ ਪਤਾ ਨਹੀਂ CRP ਦੇ ਕੈਂਪ 'ਚ ਜਲੰਧਰ ਕਿੱਦਾਂ ਰਹਿੰਦਾ ਰਿਹਾ, ਉਹਦੇ ਬਾਅਦ ਜਲੰਧਰ 'ਚ ਕੋਠੀ ਪਾ ਕੇ ਕਿੱਦਾਂ ਰਹਿੰਦਾ ਰਿਹਾ, ਪੰਜਾਬੀ ਯੂਨੀਵਰਸਿਟੀ 'ਚ ਉਹ 2007 ਤੱਕ ਕਿੱਦਾਂ ਘੁੰਮਦਾ ਰਿਹਾ, ਉਹਦੇ ਕੋਲ ਸਿਕਿਉਰਿਟੀ ਜਿਹੜੀ ਸੀ ਉਹ ਸਾਰੀ ਦੀ ਸਾਰੀ ਜਿਹੜੀ ਕਮਾਂਡੋ ਸੀਗੇ, ਆਪਾਂ ਨੂੰ ਪਤਾ ਨਹੀਂ ਹੈ। ਉਹਦੇ ਨਾਲ ਹੋਰ ਕਿੰਨੇ ਕੈਟ ਸੀ, ਕਿਸ ਤਰੀਕੇ ਦੇ ਨਾਲ ਇੱਥੇ ਕੰਮ ਹੋਇਆ, ਕੀ ਕੁਛ ਹੋਇਆ, ਆਪਾਂ ਕਿਤੇ ਭੁੱਲੇ ਹਾਂ ਉਹਨਾਂ ਕੰਮਾਂ ਨੂੰ? ਇਸ ਕਰਕੇ ਮਤਲਬ ਪਰ ਉਹ ਨਵੀਂ ਪੀੜ੍ਹੀ ਨਹੀਂ ਨਾ, ਉਹ ਤੇ ਮਤਲਬ ਰੋਲ ਮਾਡਲ ਦੇ ਤੌਰ ਤੇ ਪੇਸ਼ ਕੀਤੇ ਜਾ ਰਹੇ ਨੇ। ਨਵੀਂ ਪੀੜ੍ਹੀ ਤੇ ਕਹਿੰਦੀ ਕੋ ਬੱਲੇ ਪ੍ਰਦੀਪ ਵਿਰਕ, ਕਿਸੇ ਨੂੰ ਇਹ ਨਹੀਂ ਪਤਾ ਕਿ ਪ੍ਰਦੀਪ ਵਿਰਕ ਨੇ ਹੀ ਜਿਹੜੇ ਸੀ ਕੈਟ ਉਹ ਪੈਦਾ ਕੀਤੇ ਸੀ, ਉਹਨਾਂ ਦੇ ਫਾਦਰ ਨੇ, ਹਾਂ ਇਹਦੇ ਫਾਦਰ ਨੇ ਕੀਤੇ ਸੀ, ਸੁਖਵਿੰਦਰ ਸਿੰਘ ਸੁੱਖੀ। ਮਤਲਬ ਐਵੇਂ ਹੁਣ ਨਵੀਂ ਜਿਹੜੀ ਪੀੜ੍ਹੀ, ਇਹਨਾਂ ਨੂੰ ਪਤਾ ਨਹੀਂ। ਹੁਣ ਜਿਸ ਤਰ੍ਹਾਂ ਜਿਹੜਿਆਂ ਨੇ ਜਾ ਕੇ ਮੋਰਚਾ ਲਾਇਆ, ਇਹ ਸਾਰੇ 1980 ਦੇ ਬਾਅਦ ਦੇ ਬੋਰਨ ਆ, ਇਹਨਾਂ ਨੂੰ ਜਿਹੜੇ 1980 ਤੋਂ ਬਾਅਦ ਪੈਦਾ ਹੋਏ ਆ ਉਹਨਾਂ ਨੂੰ ਪਤਾ ਹੀ ਨਹੀਂ 84 'ਚ ਕੀ ਹੋ ਗਿਆ, ਉਹਨਾਂ ਨੂੰ 90 ਦਾ ਨਹੀਂ ਪਤਾ ਕੀ ਕੁਛ ਹੋ ਗਿਆ। ਇਹ ਤਾਂ ਮੇਰੇ ਤੁਹਾਡੇ ਤੋਂ ਸੁਣ ਕੇ ਉਹਦੇ ਤੇ ਮਸਾਲਾ ਲਾ ਲਾ ਕੇ ਪੂਰ ਪਰੋਸੀ ਜਾ ਰਹੇ। ਹਾਂ, ਗੱਲ ਤਾਂ ਇਹ ਆ ਨਾ ਕਿ ਸੱਜਰਾ ਲਿਪਿਆ ਵੇਖਿਆ ਜਾਂਦਾ ਸੁਰਿੰਦਰ ਸਿੰਘ ਜੀ, ਇੱਕ ਵਾਰੀ ਜਿਹੜੀ ਚੀਜ਼ ਟ੍ਰੋਲ ਹੋ ਜੇ ਨਾ ਫਿਰ ਲੋਕ ਅੱਗਾ ਵੇਖਦੇ ਆ ਨਾ ਪਿੱਛਾ ਵੇਖਦੇ ਆ, ਦੇ ਤੇਰੇ ਦੀ ਲੈ ਤੇਰੇ ਦੀ ਯੂਟਿਊਬ 'ਤੇ ਕਮੈਂਟ। ਸੋ ਲੋਕਾਂ ਨੂੰ ਹਮੇਸ਼ਾ ਸਿੱਖਾਂ ਨੂੰ, ਪੰਜਾਬੀਆਂ ਨੂੰ ਗੁੰਮਰਾਹ ਕੀਤਾ ਜਾਂਦਾ ਇਹ ਜਿਹੜਾ ਟ੍ਰੋਲਿੰਗ ਵਾਲਾ ਲਾਣਾ ਜਾਂ ਕੁਛ ਨਾ ਸਮਝ ਲੋਕ ਨੇ ਜਿਹਨਾਂ ਨੂੰ ਮੁੱਦੇ ਦਾ ਪਤਾ ਨਹੀਂ ਹੁੰਦਾ, ਠਾ ਕਿਸੇ ਨਾ ਕਿਸੇ 'ਤੇ ਲੇਬਲ ਲਾ ਦਿੰਦੇ ਨੇ। ਖੈਰ, ਤੁਸੀਂ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਸਮਾਂ ਮਿਲੇ ਫਿਰ ਕਈ ਅਹਿਮ ਇਸ਼ੂ 'ਤੇ ਗੱਲ ਕਰਾਂਗੇ। ਸਤਿ ਸੁਰਿੰਦਰ ਸਿੰਘ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਸੋ ਇਹ ਸਨ ਰਾਜਨੀਤਿਕ ਮਾਮਲਿਆਂ ਦੇ ਮਾਹਰ ਅਤੇ ਵਕਾਲਤ ਨਾਲ ਬਾਬਾ ਸਾਹਿਬ ਸੌ ਸੁਰਿੰਦਰ ਸਿੰਘ, ਜਿਹੜੇ ਸਿੱਖ ਸੰਘਰਸ਼ ਦੇ ਵਿੱਚ ਵੀ ਜਿਨ੍ਹਾਂ ਨੇ ਬਹੁਤ ਕੁਛ ਝੱਲਿਆ। ਸੋ ਸਮੇਂ ਦੀ ਵਾਹ ਹੈ, ਬਹੁਤ ਬਚ ਕੇ ਚੱਲਣ ਦੀ ਜ਼ਰੂਰਤ ਹੈ। ਪੰਜਾਬ ਨੂੰ, ਸਿੱਖੀ ਨੂੰ ਬਹੁਤ ਪਾਸਿਓਂ ਖਤਰੇ ਦਰਪੇਸ਼ ਨੇ, ਸੋਚ ਸਮਝ ਕੇ ਸਾਨੂੰ ਵਿਚਰਨਾ ਚਾਹੀਦਾ। ਇਸੇ ਗੁਜ਼ਾਰਿਸ਼ ਦੇ ਨਾਲ ਮੈਂ ਪਰਮਿੰਦਰ ਸਿੰਘ ਟਿਵਾਣਾ ਆਪ ਸਭ ਸੱਜਣਾਂ ਤੋਂ ਪ੍ਰੋਗਰਾਮ ਸੱਚ ਦਾ ਸਾਹਮਣਾ ਨੂੰ ਇੱਥੇ ਹੀ ਸਮਾਪਤ ਕਰਨ ਦੀ ਅਕਾਲ ਚੈਨਲ ਦੇ ਸਤਿਕਾਰ ਦਰਸ਼ਕਾਂ ਤੋਂ ਆਗਿਆ ਚਾਹਵਾਂਗਾ। ਸਤਿ ਸ਼੍ਰੀ ਅਕਾਲ ਜੀ।